ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲਜਾ ਦੇਖ ਰਹੇ ਦਰਸ਼ਕਾਂ ਦਾ ਆਪਣੇ ਦਾਸ ਗੁਰਪ੍ਰੀਤ ਸਿੰਘ ਵੀ ਸਵਾਗਤ ਕਰਦਾ ਹੈ ਕਾਲਜਾ ਨਾਲ ਦਿੱਲੀ ਸਟੂਡੀਓ ਤੋਂ ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ। ਸੰਗਤ ਜੀ, ਆ ਤੁਹਾਡੇ ਜਿਹੜਾ ਇਹ ਜਿਸ ਖਾਸ ਮੁੱਦੇ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਉਹ ਹੈਗਾ ਗੁਰਦੁਆਰਾ ਪੱਥਰ ਸਾਹਿਬ। ਤੁਹਾਨੂੰ ਦਿਖਾ ਦਈਏ ਜੋ ਕਿ ਇੰਡੀਆ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ, ਜੋ ਕਿ ਕਸ਼ਮੀਰ ਦੇ ਵਿੱਚ ਲੇਹ ਲੱਦਾਖ ਨਾਮ ਦੀ ਜੋ ਜਗ੍ਹਾ ਹੈਗੀ ਹੈ, ਲੇਹ ਦੇ ਵਿੱਚ ਗੁਰਦੁਆਰਾ ਹੈਗਾ। ਔਰ ਲੇਹ ਜੇ ਜਾਂਦੇ ਆ ਅਸੀਂ, ਉਸ ਤੋਂ 25 ਕਿਲੋਮੀਟਰ ਪਹਿਲੇ ਇਹ ਗੁਰਦੁਆਰਾ ਸਾਹਿਬ ਪੈਂਦਾ। ਔਰ ਇਹਦਾ ਇਤਿਹਾਸ ਹੈਗਾ ਕਿ ਗੁਰਦੁਆਰਾ ਪੱਥਰ ਸਾਹਿਬ ਵਿਖੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਤਾਸ਼ਕੰਦ ਚੀਨ ਦੀ ਵਾਲੀ ਆਪਣੀ ਯਾਤਰਾ ਤੋਂ ਜੋ ਵਾਲੀ ਉਦਾਸੀ ਸੀਗੀ, ਉਸ ਸਮੇਂ ਉਹ ਇੱਧਰ ਆਏ ਸੀਗੇ। ਔਰ ਇੱਥੇ ਤਕਰੀਬਨ 2 ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤੀ ਸੀ। ਇੱਕ ਗੁਰਦੁਆਰਾ ਦਾਤਨ ਸਾਹਿਬ ਦੱਸਿਆ ਜਾਂਦਾ, ਔਰ ਦੂਸਰਾ ਗੁਰਦੁਆਰਾ ਪੱਥਰ ਸਾਹਿਬ। ਇੱਥੇ ਇੱਕ ਰਾਕਸ਼ਸ ਦਾ ਉਹਨਾਂ ਨੇ ਉਦਾਰ ਕੀਤਾ ਸੀਗਾ। ਉਹ ਰਾਕਸ਼ਸ ਜਿਹੜਾ ਹੈਗਾ ਲੋਕਲ ਨੂੰ ਤੰਗ ਕਰਦਾ ਸੀਗਾ। ਔਰ ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਹਦੇ ਕੋਲ ਗਏ ਤੇ ਉਹ ਰਾਕਸ਼ਸ ਨੇ ਪੱਥਰ ਸੁੱਟਿਆ ਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਹੀ ਉਹ ਪੱਥਰ ਆ ਕੇ ਰੁਕ ਗਿਆ ਸੀਗਾ। ਤੇ ਉਸ ਤੋਂ ਬਾਅਦ ਤਕਰੀਬਨ ਗੁਰਦੁਆਰਾ ਜੋ ਇਤਿਹਾਸ ਹੈਗਾ, ਜੋ ਕਿ ਕਿਤਾਬਾਂ ਦੱਸਦੀਆਂ ਵੀ ਨੇ, ਪਰ ਇਸ ਦੀ ਕੋਈ ਖੋਜ ਪੜਤਾਲ ਨਹੀਂ ਸੀ ਹੋਈ। 1970 ਦੇ ਵਿੱਚ ਇਸ ਗੁਰਦੁਆਰੇ ਦੀ ਬਾਰੇ ਪਤਾ ਲੱਗਾ ਸੀਗਾ ਕਿ ਜਿਹੜਾ ਕਿ ਜਦੋਂ ਆਰਮੀ ਦੇ ਕੁਝ ਲੋਕਾਂ ਨੇ ਉਸ ਪੱਥਰ ਨੂੰ, ਵੱਡੇ ਪੱਥਰ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ, ਵੱਡੇ ਵੱਡੇ ਜੋ ਕਿ ਉਹਨਾਂ ਨੇ ਹਥੌੜੀ ਛੈਨੀ ਆ ਸਭ ਚਲਾਏ, ਪਰ ਉਹ ਪੱਥਰ ਨਹੀਂ ਸੀ ਹਟਦਾ। ਉਹਨਾਂ ਨੇ ਜੋ ਕਿ ਜਿਹੜੇ ਆਪਣੇ ਡਾਇਨਾਮਾਈਟ ਵਗੈਰਾ ਲਗਾ ਕੇ ਉਹਨੂੰ ਜੋ ਕਿ ਫੋੜਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਹੁੰਦਾ ਸੀਗਾ। ਤੇ ਲੋਕਲ ਲੋਕਾਂ ਨੇ ਦੱਸਿਆ ਕਿ ਇੱਥੇ ਬਹੁਤ ਸਾਲ ਪਹਿਲੇ ਤਕਰੀਬਨ ਸੰਨ 1517 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਇੱਧਰ ਆਏ ਸੀਗੇ। ਹੋਰ ਉਹਨਾਂ ਨੇ ਜੋ ਇੱਕ ਰਾਕਸ਼ਸ ਦਾ ਉਦਾਰ ਕੀਤਾ ਸੀਗਾ। ਤੇ ਜਦੋਂ ਲੋਕਲ ਲੋਕਾਂ ਨੇ ਦੱਸਿਆ, ਲੋਕਲ ਲਾਮਾ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਨਾਨਕ ਲਾਮਾ ਦੇ ਨਾਮ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਾਣਦੇ ਸੀਗੇ। ਫਿਰ ਉਸ ਤੋਂ ਬਾਅਦ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ ਗਿਆ। ਸਿੱਖ ਰੈਜੀਮੈਂਟ ਵੀ ਇੱਥੇ ਸੇਵਾ ਕਰਦੀ ਰਹੀ, ਆਰਮੀ ਵੱਲੋਂ ਬਣਾਇਆ ਗਿਆ। ਪਰ ਪਿਛਲੇ 4-5 ਦਿਨਾਂ ਪਹਿਲੇ ਇੱਕ ਖਬਰ ਆਈ ਸੀਗੀ ਕਿ ਉੱਥੇ ਉਸ ਗੁਰਦੁਆਰੇ ਦਾ ਜਿਹੜਾ ਹੈਗਾ, ਉਸ ਗੁਰਦੁਆਰੇ ਦਾ ਜਿਹੜਾ ਪੇਂਟ ਜਿਹੜਾ ਹੈਗਾ, ਉਹ ਪੇਂਟ ਦੇ ਉੱਪਰ ਜੋ ਕਿ ਇੱਕ ਬੁੱਧਿਜ਼ਮ ਦੀ ਜਿਹੜੀ ਹੈਗੀ ਨਕਾਸ਼ੀ ਹੈ, ਉਹ ਕਰ ਦਿੱਤੀ ਹੈਗੀ ਹੈ। ਇਹ ਤੁਹਾਨੂੰ ਦਿਖਾ ਦਈਏ ਕਿ ਇਹ ਪੱਥਰ ਸਾਹਿਬ ਗੁਰਦੁਆਰਾ ਹੈਗਾ, ਉਹਦੇ ਇੱਥੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸਿਕ ਜਿਹੜਾ ਸਥਾਨ ਹੈਗਾ। ਪਰ ਉਸ ਤੋਂ ਬਾਅਦ ਜੋ ਖਬਰਾਂ ਆਈਆਂ ਕਿ ਹੁਣ ਜੋ ਹੈਗਾ, ਕੁਝ ਦਿਨਾਂ ਪਹਿਲੇ ਉੱਥੇ ਬੁੱਧਿਜ਼ਮ ਜਿਹੜੇ ਮੰਤਰ ਹੈਗੇ, ਉਹਦਾ ਜਿਹੜਾ ਹੈਗਾ ਪੇਂਟ ਕਰ ਦਿੱਤਾ ਹੈਗਾ। ਔਰ ਉਸ ਦੀ ਜਿਹੜੀ ਵੀਡੀਓ ਜਿਹੜੀ ਹੈਗੀ, ਉੱਥੇ ਕਿਸੇ ਸਿੱਖ ਡਰਾਈਵਰ ਵੀਰ ਨੇ ਜੋ ਕਿ ਉਧਰੋਂ ਲੰਘ ਰਿਹਾ ਸੀਗਾ, ਉਹਨੇ ਉਹ ਵੀਡੀਓ ਜਿਹੜੀ ਹੈਗੀ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈਗੀ। ਉਹ ਵੀਡੀਓ ਵੀ ਅਸੀਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹੈਗੇ ਆ ਕਿ ਕਿਸ ਤਰੀਕੇ ਉਹਦੇ ਵਿੱਚ ਸਾਫ ਸਾਫ ਦਿਖ ਰਿਹਾ ਹੈ ਕਿ ਗੁਰਦੁਆਰਾ ਪੱਥਰ ਸਾਹਿਬ ਦੇ ਬਾਹਰ ਦਾ ਉਹ ਸੀਨ ਹੈਗਾ। ਹੋਰ ਜੋ ਕਿ ਬੁੱਧਿਜ਼ਮ ਜਿਹੜੇ ਕਿ ਕਲਾਕ੍ਰਿਤੀਆਂ ਹੈਗੀਆਂ ਉਹ ਬਣਾਈਆਂ ਗਈਆਂ, ਹਿੰਦੂ ਕਲਾਕ੍ਰਿਤੀਆਂ ਹੈਗੀਆਂ ਉਹ ਬਣਾਈਆਂ ਗਈਆਂ, ਖੰਡਾ ਕਿਰਪਾਨ ਵੀ ਉੱਥੇ ਹੈਗਾ। ਹੋਰ ਕਿਹਾ ਜਾਂਦਾ ਕਿ ਉੱਥੇ ਇੱਕ ਬੋਰਡ ਹੁੰਦਾ ਸੀ ਜਿੱਥੇ ਲਿਖਿਆ ਸੀਗਾ ਕਿ ਡਿੱਠੇ ਸਭੇ ਥਾਮ ਨਹੀਂ ਤੁਜਿਆ। ਉਸ ਬੋਰਡ ਨੂੰ ਵੀ ਜਿਹੜਾ ਹੈਗਾ ਹਟਾ ਦਿੱਤਾ ਗਿਆ, ਉਤਾਰ ਦਿੱਤਾ ਗਿਆ ਉੱਧਰ ਦੇ ਲੋਕਾਂ ਵੱਲੋਂ, ਲੋਕਲ ਵੱਲੋਂ ਉਸ ਬੋਰਡ ਨੂੰ ਉਤਾਰ ਦਿੱਤਾ ਗਿਆ। ਔਰ ਉੱਥੇ ਕੀ ਲਗਾਇਆ ਜਾਣਾ ਇਸ ਬਾਰੇ ਕੋਈ ਖਾਸੀ ਜਾਣਕਾਰੀ ਨਹੀਂ ਹੈ, ਪਰ ਦੀਵਾਰਾਂ ਦੇ ਉੱਪਰ ਕੁਝ ਮੰਤਰ ਜਿਹੜੇ ਹੈਗੇ ਤੁਸੀਂ ਦੇਖ ਰਹੇ ਹੋ ਸੰਗਤ ਜੀ, ਬੁੱਧਿਸਟ ਮੰਤਰ ਜਿਹੜੇ ਹੈਗੇ ਉਹ ਲਿਖੇ ਗਏ ਨੇ। ਔਰ ਜਿਹਦਾ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅੱਗੇ ਹੀ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਸਾਡੇ ਤੋਂ ਖੋਹਿਆ ਜਾ ਚੁੱਕਾ ਹੈਗਾ 1984 ਦੇ ਵੇਲੇ। ਉਸ ਤੋਂ ਬਾਅਦ 2.5 ਸਾਲ ਪਹਿਲੇ, ਤਕਰੀਬਨ 2-2.5 ਸਾਲ ਪਹਿਲੇ ਜਿਹੜਾ ਹੈਗਾ ਗੁਰਦੁਆਰਾ ਗੁਰਡਾਂਗਵਾਲ ਸਾਹਿਬ ਸਿੱਕਿਮ ਦੇ, ਨੋਰਥ ਸਿੱਕਿਮ ਦੇ ਵਿੱਚ ਗੁਰਦੁਆਰਾ ਹੈਗਾ, ਉਹਦੇ ਵਿੱਚ ਵੀ ਜਿਹੜਾ ਮਰਦਾ ਸਰੂਪ ਜਿਹੜਾ ਹੈਗਾ ਸੀ ਗੁਰਦੁਆਰੇ ਤੋਂ ਹਟਾ ਕੇ ਚੁੰਗ ਥੰਗ ਥੱਲੇ ਜੋ ਕਿ ਰੱਖ ਦਿੱਤੇ ਗਏ, ਬੇਅਦ ਵੀ ਕੀਤੀ ਗਈ, ਉਹ ਵੀ ਸਿੱਖਾਂ ਤੋਂ ਖੋਹ ਲਿਆ ਗਿਆ। ਅੱਜ ਵੀ ਲਗਾਤਾਰ ਉਹਦੇ ਕੋਰਟ ਕੇਸ ਚੱਲ ਰਹੇ ਹੈ, ਕੁਛ ਨਹੀਂ ਪਤਾ ਕਦੋਂ ਉਹ ਗੁਰਦੁਆਰਾ ਹੱਥੇ ਆਏਗਾ, ਕਿਉਂਕਿ ਕੋਰਟ ਕੇਸਾਂ ਦੇ ਵਿੱਚ ਵੀ ਲੰਬਾ ਸਮਾਂ ਚੱਲ ਰਿਹਾ। ਔਰ ਅਗਲੀ ਸਾਜ਼ਿਸ਼ ਜਿਹੜੀ ਕੀਤੀ ਗਈ ਉਹ ਇਹ ਕੀਤੀ ਗਈ ਕਿ ਜੋ ਐਸੇ ਦੁਰਗਮ ਸਥਾਨ ਜਿੱਥੇ ਸਿੱਖ ਬਹੁਤ ਘੱਟ ਵਾਰੀ ਜਾਂਦੇ ਹੈਗੇ ਨੇ, ਜਿੱਥੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੈਗੀ ਹੈ, ਸਿੱਖਾਂ ਦੀ ਬਹੁਤ ਘੱਟ ਗਿਣਤੀ ਹੈਗੀ ਆ, ਉੱਥੇ ਜਿੱਥੇ ਆਰਮੀ ਦਾ ਕੰਟਰੋਲ ਹੈਗਾ। ਹੋਰ ਕਿਹਾ ਗਿਆ ਹੈ ਕਿ ਇੰਡੀਅਨ ਆਰਮੀ ਵੱਲੋਂ ਜਿਹੜਾ ਹੈਗਾ ਪੇਂਟ ਕਰਵਾਇਆ ਗਿਆ ਸੀਗਾ, ਕਿਉਂਕਿ ਉੱਥੇ ਇਸ ਸਮੇਂ ਆਰਮੀ ਦਾ ਕੰਟਰੋਲ ਹੈਗਾ। ਔਰ ਆਰਮੀ ਵੱਲੋਂ ਜਿਹੜਾ ਹੈਗਾ ਇਹ ਉੱਥੇ ਪੇਂਟ ਕੀਤਾ ਗਿਆ ਹੈਗਾ, ਹਾਲਾਂਕਿ ਆਰਮੀ ਵੱਲੋਂ ਕਿਹਾ ਕਿ ਇਹ ਸ਼ਾਇਦ ਉਹ ਗਲਤੀ ਨਾਲ ਹੋ ਗਿਆ। ਪਰ ਹੈਰਾਨੀ ਹੁੰਦੀ ਹੈ ਕਿ ਕੀ ਗਲਤੀ ਨਾਲ, ਐਡੀ ਵੱਡੀ ਗਲਤੀ ਕਿਸ ਤਰ੍ਹਾਂ ਹੋ ਸਕਦੀ ਹੈ ਕਿ ਤੁਸੀਂ ਸਿੱਖਾਂ ਦੇ ਗੁਰਦੁਆਰਾ ਉੱਥੇ ਹੈਗਾ, ਉੱਥੇ ਲੋਕ ਹੈਗੇ ਨੇ ਸਿੱਖ ਧਰਮ ਦੇ ਲੋਕ ਜਾਣੂ ਉੱਥੇ ਹੈਗੇ ਨੇ, ਉਹਨਾਂ ਦੀ ਜਗ੍ਹਾ ਤੁਸੀਂ ਕਿਸੇ ਹੋਰ ਧਰਮ ਦੇ ਜਿਹੜੇ ਮੰਤਰ ਹੈਗੇ ਉਹ ਲਿਖਦੇ ਪਏ ਨੇ, ਬੋਧੀ ਮੰਤਰ ਉੱਥੇ, ਹਿੰਦੂ ਮੰਤਰ ਉੱਥੇ ਲਿਖਦੇ ਪਏ ਹੋਣ, ਇਹ ਤਾਂ ਸਿੱਖ ਸੰਗਤਾਂ ਦੇ ਵਿੱਚ ਖਾਸਾ ਇੱਕ ਰੋਸ ਵੀ ਹੈਗਾ। ਔਰ ਸਭ ਤੋਂ ਵੱਡੀ ਗੱਲ ਕਿ ਜੰਮੂ ਕਸ਼ਮੀਰ ਦੇ ਸਿੱਖਾਂ ਨੇ ਇਹਦਾ ਜਿਹੜਾ ਹੈਗਾ ਪੂਰੀ ਇਸਦਾ ਕਰੜਾ ਵਿਰੋਧ ਵੀ ਕੀਤਾ ਹੈਗਾ। ਔਰ ਇੱਕ ਪ੍ਰੈਸ ਕਾਨਫਰੰਸ ਉੱਧਰ ਦੇ ਯੂਨਾਈਟਿਡ ਸਿੱਖ ਪਾਰਟੀ ਜਿਹੜੀ ਹੈਗੀ ਹੈ, ਸਿੱਖ ਯੂਨਾਈਟਿਡ ਫਰੰਟ JNK, ਉਹਨਾਂ ਵੱਲੋਂ ਵੀ ਕੀਤੀ ਗਈ।
ਉਹਨਾਂ ਦੇ ਜੋ ਕਿ ਸੁਦਰਸ਼ਨ ਸਿੰਘ ਵਜੀਰ ਸਾਹਿਬ ਜਿਹੜੇ ਚੀਫ ਨੇ ਉਹਨਾਂ ਵੱਲੋਂ ਵੀ ਕੀਤੀ ਗਈ, ਔਰ ਉਸ ਤੋਂ ਇਲਾਵਾ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਇਹਨਾਂ ਸਾਰੀ ਸੰਸਥਾਵਾਂ ਵੱਲੋਂ, ਯਾਨੀ ਜੰਮੂ ਕਸ਼ਮੀਰ ਦੀ ਜਿਹੜੀ ਸਾਰੀ ਸੰਸਥਾਵਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਔਰ ਖਾਸੀ ਗੱਲ ਹੈਗੀ ਹੈ ਕਿ ਐਸਜੀਪੀਸੀਆਂ ਦਿੱਲੀ ਕਮੇਟੀ ਹਮੇਸ਼ਾ ਅਗਰਸਰ ਹੁੰਦੀ ਹੈ, ਪਰ ਉਹਨਾਂ ਤੋਂ ਪਹਿਲੇ ਹੀ ਜਿਹੜਾ ਹੈਗਾ ਇਹਨਾਂ ਨੇ ਮੋਰਚਾ ਮਾਰ ਲਿਆ ਹੈਗਾ। ਐਸਜੀਪੀਸੀ ਔਰ ਦਿੱਲੀ ਕਮੇਟੀ ਵੱਲੋਂ ਖਾਸਾ ਕੋਈ ਇਹਦਾ ਬਿਆਨ ਨਹੀਂ ਆਇਆ, ਪਰ ਜੰਮੂ ਕਸ਼ਮੀਰ ਦੀ ਲੋਕਲ ਸੰਗਤਾਂ ਨੇ ਇਹਦੇ ਜਿਹੜਾ ਸੰਗਿਆਨ ਲੈਂਦੇ ਇਹਦਾ ਵਿਰੋਧ ਵੀ ਕੀਤਾ, ਔਰ ਕਿਹਾ ਜਾ ਰਿਹਾ ਹੈ ਕਿ ਆਰਮੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਹੋਰ ਉਹ ਆਰਮੀ ਨੇ ਜਿਹੜੀ ਹੈਗੀ ਉਹਨੂੰ ਆਪਣੀ ਗਲਤੀ ਨੂੰ ਮੰਨਿਆ ਹੈਗਾ। ਉਹਨਾਂ ਨੇ ਕਿਹਾ ਕਿ ਗਲਤੀ ਨਾਲ ਹੋ ਗਿਆ ਤੇ ਦੁਬਾਰਾ ਜਿਹੜਾ ਹੈਗਾ ਉਹ ਸਾਰਾ ਹਟਾ ਦਿੱਤਾ ਜਾਏਗਾ ਔਰ ਸਾਰਾ ਉਹਨੂੰ ਰੀਇਨਸਟੇਟ ਕਰ ਦਿੱਤਾ ਜਾਏਗਾ। ਕੀ ਇਹ ਖਬਰ ਹੈਗੀ ਹੈ, ਆਓ ਤੁਹਾਨੂੰ ਸਭ ਤੋਂ ਪਹਿਲੇ ਉਸ ਪ੍ਰੈਸ ਕਾਨਫਰੰਸ ਨਾਲ ਜੁੜਦੇ ਹਾਂ, ਔਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਜੋ ਕਿ ਸਾਡੇ ਲਾਈਵ ਕਾਲਰਸ ਜਿਹੜੇ ਸੰਗਤਾਂ ਸਾਡੇ ਨਾਲ ਖਾਸ ਜੋ ਜੁੜੀਆਂ ਹੋਈਆਂ ਉਹਨਾਂ ਦੇ ਨਾਲ ਤੁਹਾਨੂੰ ਜੁੜਾਂਗੇ। ਲੇਹ ਮੇਂ ਇੱਕ ਗੁਰਦੁਆਰਾ ਹੈ, ਗੁਰਦੁਆਰਾ ਪੱਥਰ ਸਾਹਿਬ। ਉਸ ਗੁਰਦੁਆਰਾ ਪੱਥਰ ਸਾਹਿਬ ਦਾ ਨਾਮ ਇਸ ਲਈ ਰੱਖਿਆ ਗਿਆ ਕਿ ਗੁਰੂ ਨਾਨਕ ਦੇਵ ਜੀ ਵਹਾਂ ਖੁਦ ਆਏ ਥੇ, ਔਰ ਜਬ ਉਸ ਜਗ੍ਹਾ ਵੋ ਬੈਠੇ ਥੇ तो वहां एक पहाड़ से, वहां उस इलाके में जो एक शैतान आदमी था, उसने उनकी तरफ जो पत्थर धकेला था, ऊपर से एक चट्टान उसने गुरुद्वारा गुरु महाराज, क्योंकि गुरु जी गुरु नानक देव जी का वहां के जो लामा लोग थे बौद्ध धर्म से ताल्लुक रखने वाले, उनके साथ उनकी गोष्ठी हुई, बातचीत हुई धर्म और उस ईश्वर के नाम से, और लामा जो थे वो इतने मुतासर हुए उनके साथ, तो वो शैतान जो था उस आदमी, उसको ये बात पसंद नहीं आई कि यहाँ के लोग जो हैं वो गुरुजी के साथ बैठ के इतनी बातें क्यों सुनते और करते हैं। तो उसने ऊपर पहाड़ से, क्योंकि तो गुरुजी नीचे विराजमान थे, तो उसने ऊपर से एक चट्टान नीचे फेंकी, जिसके नीचे बहुत बड़ी चट्टान, जिसके नीचे गुरुजी दब जाए, तो वो चट्टान ऊपर से लड़कती हुई आई और आके गुरुजी की पीठ के साथ जुई लगी तो वहीं रुकी, और उस चट्टान में गुरुजी की पूरी छवि उस पीठ में, जैसे मोम के अंदर किसी का वो हाथ आपको पंजा लगाए या कुछ निशान पड़ जाता है, तो उस चट्टान में गुरु नानक देव जी की पूरी छवि जो है वो आज भी मौजूद है, और वहां वो गुरुद्वारा बना है। उस गुरुद्वारे का नाम गुरुद्वारा पत्थर साहब है, और उसकी देखरेख क्योंकि वो बड़े हाई अल्टीट्यूड पे है, तो नॉर्दर्न कमांड की आर्मी जो है वो उस गुरुद्वारे की देखभाल करती है। और इतना ही नहीं, जो वहां के बहुत लोग हैं उन्होंने उस गुरु नानक देव जी के उस गुरुद्वारे का नाम ही रखा हुआ है लामा गुरु, क्योंकि वो बौद्ध भी उनको कहते थे कि ये लामा है। तो आज क्या हुआ है कि हमारे पास एक एक फोटो भी आई है और वीडियो भी आई है, जो आपके साथ अभी शेयर करेंगे, कि उस गुरुद्वारे की चारों तरफ जो बाहर की दीवार है उसके ऊपर अलग अलग जमानों में और मूर्तियां बन रही हैं, आज आज की बात कर रहा हूं मैं, और उस पे मंत्र अलग अलग तरह के लिखे जा रहे हैं, हालांकि वो गुरुद्वारा जो है वो आर्मी की देखरेख में। और इस बात पे हमें सिखों को बहुत एतराज है कि हमारे धर्म स्थान के ऊपर आप किसी और धर्म का प्रचार जो है वो उस पे करना चाहें, तो इस पे हमें एतराज है। हाँ, हम ये बात स्पष्ट कर देना चाहते हैं कि हमें सिखों को हमेशा हर धर्म का एहतराम है, हमें हमारे गुरु सिखा गए हैं कि हर धर्म और हर फेथ का आपने एहतराम करता है करना है, और हम बौद्ध धर्म का भी बहुत एहतराम करते हैं और हर धर्म का एहतराम करते हैं, और उसी तरह हम चाहते हैं कि सिख धर्म का भी एहतराम जो है उसी वकार के साथ होना चाहिए जिस वकार के साथ सिख लोग बाकी धर्मों का एहतराम करते हैं, उनकी इज्जत करते हैं। उसके ऊपर इस तरह का जो एक काम हो रहा है उसके खिलाफ हम आवाज भी उठाते हैं, और जीओसी नॉर्दर्न कमांड जो है जनरल रणबीर सिंह जी, हम उनसे ये अपील करते हैं कि इस चीज को फौरन रोक दिया जाए और वहां से हटा दिया जाए,
हमने डायरेक्टर जनरल ऑफ पुलिस श्री दिलबाग सिंह जी से बात की है, उन्होंने हमें आश्वासन दिया है कि हम आज शाम तक इस मसले का हल जो है आर्मी के साथ मिलकर निकाल लेंगे। और हमें पूरा यकीन है क्योंकि दिलबाग सिंह जी एक बहुत ही काबिल पुलिस ऑफिसर हैं और हमें उन पर पूरा भरोसा है। लेकिन अगर किसी वजह से ये आज शाम तक अगर ये मसला हल नहीं हुआ और हमें हमारी मांग अगर पूरी ना की गई, वो वहां से हटाए ना गए वो जो मूर्तियां बनी है या कुछ और बना है उस गुरुद्वारे से, तो कल से फिर हम एक डायरेक्ट रोड्स के ऊपर आ जाएंगे। सिख लखनपुर से लेके पुंछ से लेके पूरी रियासत तक सिख जो है वो अपने गुरुओं की स्थान की इस बेअदबी के लिए रोड पे आने पे सड़कों पे आने पे मजबूर होगा। मैं अपनी कम्युनिटी से और बाकी कम्युनिटी के जो प्रोग्रेसिव और अच्छी सोच रखने वाले लोग हैं उनसे अपील करूंगा कि आपसी भाईचारा हमें कायम रखना है। हमें बौद्ध धर्म का बहुत एहतराम है, मैं फिर कहता हूँ, और बौद्ध हमारे पास यहाँ आते हैं, कभी उनको कोई प्रॉब्लम हो तो हम उनका सहयोग भी करते हैं। जी संगत जी, इस टाइम साडे नाल बल्ली तारा सिंह साडे अकाल चैनल दे जम्मू एंड कश्मीर दे रिपोर्टर जेडे हैगे ने ओ साडे नाल जुड़ चुके ने, उन्हां दा स्वागत करदे आ जी। बल्ली तारा सिंह जी, वाहेगुरु जी का खालसा वाहेगुरु जी की फतेह जी। इतिहास बारे थोड़ा जा संगत नूं और की उत्थे वाकया होया जो दो तीन दिन पहले जिहड़ी वीडियो वायरल हो रही है उसके बारे तुसीं संगत नूं की जानकारी देना चाहोगे? जी जी संगत जी, आप जी दस दईए कि जिहड़ा गुरुद्वारा पत्थर साहब लेह दे विच सुशोभित है ਲੇਹ ਸਿਟੀ ਤੋਂ 25 ਕਿਲੋਮੀਟਰ ਦੂਰ ਹੈ ਤੇ ਆਪਣਾ ਲੇਹ ਕਰਗਿਲ ਨੈਸ਼ਨਲ ਹਾਈਵੇ ਦੇ ਉੱਪਰ ਹੀ ਹੈ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ 1570 ਵਿੱਚ ਉੱਥੇ ਜਾ ਕੇ ਇੱਕ ਰਾਕਸ਼ਸ ਦਾ ਜਿਹੜਾ ਹੈ ਉਹ ਪਾਰਾ ਕੀਤਾ ਸੀ, ਕਿਉਂਕਿ ਰਾਕਸ਼ਸ ਉਸ ਟਾਈਮ ਤੇ ਉੱਪਰੋਂ ਪੱਥਰ ਸੁੱਟ ਸੁੱਟ ਕੇ ਲੋਕਾਂ ਨੂੰ ਉੱਥੇ ਮਾਰ ਦਿੰਦਾ ਸੀ ਤੇ ਉਹ ਚੱਲਣ ਨਹੀਂ ਦਿੰਦਾ ਸੀ। ਤੇ ਉਹਦੇ ਤੋਂ ਬਾਅਦ ਦੁਬਾਰਾ ਜਦੋਂ ਇਹ ਬੀ ਆਰ ਓ ਬਾਰਡਰ ਰੋਡ ਆਰਗੇਨਾਈਜੇਸ਼ਨ ਨੇ ਇੱਕ ਵਾਰੀ ਹੋਰ ਨੈਸ਼ਨਲ ਹਾਈਵੇ ਜਿਹੜੀ ਹੈ ਸ਼੍ਰੀਨਗਰ ਤੋਂ ਲੇਹ ਤੇ ਲਦਾਖ ਦੇ ਵਿੱਚ ਕੱਢਣੀ ਸੀ ਤੇ ਉਹਦੇ ਵਿੱਚ ਸੜਕ ਦੇ ਵਿੱਚੋਂ ਵਿੱਚ ਇੱਕ ਪੱਥਰ ਆ ਜਾਂਦਾ ਸੀ ਤੇ ਉਹ ਪੱਥਰ ਨੂੰ ਬੜੀ ਮੋੜ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਉਹਨੂੰ ਕਿਸੇ ਤਰ੍ਹਾਂ ਦਾ ਬਲਾਸਟ ਕਰਕੇ ਕੁਛ ਕਰਕੇ ਤੋੜ ਕੇ, ਪਰ ਉਹ ਪੱਥਰ ਤੇ ਕੋਈ ਵੀ ਅਸਰ ਨਹੀਂ ਹੋਇਆ। ਤੇ ਜਿਹੜਾ ਆਰਮੀ ਦਾ ਇੱਕ ਅਫਸਰ ਸੀ ਉਸ ਟਾਈਮ ਤੇ, ਉਹਨੂੰ ਇੱਕ ਰਾਤੀ ਇੱਕ ਸੁਪਨਾ ਆਉਂਦਾ ਹੈ ਕਿ ਇਹ ਜਿਹੜਾ ਜੋ ਵੀ ਸੁਪਨਾ ਆਉਂਦਾ ਹੈ ਉਹਨੂੰ ਉਹ ਜਾ ਕੇ ਉੱਥੇ ਦਾ ਇੱਕ ਲਾਮਾ ਜਿਹੜਾ ਸੀ ਉਹਨਾਂ ਦਾ ਬੌਧ ਧਰਮ ਦਾ ਇੱਕ ਬਹੁਤ ਵੱਡਾ ਪੀਰ ਸੀ ਉਹਨੂੰ ਉਹ ਸਾਰਾ ਦੱਸਦਾ ਤੇ ਉਹ ਉਹਨੂੰ ਸਮਝਾਉਂਦਾ ਕਿ ਇੱਥੇ ਬਹੁਤ ਬੜਾ ਜਿਹੜਾ ਵਲੀ ਹੈ ਉਹ ਆਇਆ ਹੈ ਤੇ ਉਹਨੇ ਇਸ ਤਰ੍ਹਾਂ ਦਾ ਇੱਥੇ ਕੋਈ ਉਪਕਾਰ ਕੀਤਾ ਸੀ ਤੇ ਇਹ ਪੱਥਰ ਨੂੰ ਤੁਸੀਂ ਨਾ ਹਟਾਓ ਤੇ ਇਹ ਸਿੱਖਾਂ ਦਾ ਕੋਈ ਗੁਰੂ ਹੋਇਆ ਜਿਹਨੇ ਇੱਥੇ ਫੇਰੀ ਪਾਈ ਹੈ ਇਧਰੋਂ। ਤੇ ਬਾਰਡਰ ਰੋਡ ਆਰਗੇਨਾਈਜੇਸ਼ਨ ਅਫਸਰ ਨੇ ਉਹਨੂੰ ਰੋਡ ਨੂੰ ਦੂਸਰੀ ਤਰਫੋਂ ਮੋੜ ਕੇ ਤੇ ਉੱਥੇ ਇੱਕ ਗੁਰਦੁਆਰਾ ਬਣਾ ਦਿੱਤਾ ਸੀ ਕੀ ਕਹਿੰਦੇ 1970 ਵਿੱਚ। ਤੇ ਉਹਦੇ ਤੋਂ ਬਾਅਦ ਉਹ ਗੁਰਦੁਆਰਾ ਜਿਹੜਾ ਇਹ ਬਾਰਡਰ ਰੋਡ ਆਰਗੇਨਾਈਜੇਸ਼ਨ ਦੇ ਕੋਲ ਸੀ ਤੇ ਉਹਦੇ ਤੋਂ ਬਾਅਦ ਫਿਰ ਆਰਮੀ ਉਹਦੀ ਦੇਖ ਰੇਖ ਕਰ ਰਹੀ ਸੀ ਤੇ ਆਰਮੀ ਪਰਸੋਂ ਤੱਕ ਉਹਦੀ ਦੇਖ ਰੇਖ ਕਰ ਰਹੀ ਹੈ ਤੇ ਹਾਲੇ ਵੀ ਕਰ ਰਹੀ ਹੈ ਆਰਮੀ ਉਹਨਾਂ ਦੀ ਦੇਖ ਰੇਖ। ਪਰ ਪਰਸੋਂ ਇੱਕ ਘਟਨਾ ਹੋਈ ਹੈ ਉੱਥੇ ਕਿ ਆਰਮੀ ਇੱਕ ਰੀਨੋਵੇਸ਼ਨ ਕੰਮ ਕਰ ਰਹੀ ਸੀ ਉਹਦੇ ਵਿੱਚ ਤੇ ਰੀਨੋਵੇਸ਼ਨ ਕਰਦੇ ਕਰਦੇ ਜਿਹੜੇ ਬਾਹਰ ਦੀ ਡੇਡੀ ਹੈ ਮੇਨ ਡੇਡੀ ਉਹ ਬੋਰਡ ਤੇ ਜਿੱਥੇ ਸਭੇ ਥਾਂ ਲਿਖਿਆ ਸੀ ਤੇ ਉਹਨੂੰ ਰਿਮੂਵ ਕਰਕੇ ਜਿਹੜੇ ਬੌਧ ਧਰਮ ਦੇ ਉਹ ਚਿੰਨ੍ਹ ਉੱਥੇ ਪਾਏ ਸੀ ਉਹਨਾਂ ਨੇ ਤੇ ਬਾਕੀ ਜਿਹੜਾ ਗੁਰਬਾਣੀ ਦੀਆਂ ਤੁੱਕਾਂ ਜਿਹੜੀ ਆ ਬਾਹਰੋਂ ਆਪਣੇ ਦੀਵਾਰ ਤੇ ਵੀ ਲੱਗੀਆਂ ਸੀ ਉਹਨੂੰ ਵੀ ਹਟਾ ਕੇ ਬੌਧ ਧਰਮ ਦੇ ਜਿਹੜੇ ਇਹਨਾਂ ਦੇ ਜਿਹੜੇ ਆਪਣੇ ਪੀਰ ਵਗੈਰਾ ਹੋਏ ਨੇ ਉਹਨਾਂ ਦੇ ਫੋਟੋ ਚਿਪਕਾ ਦਿੱਤੇ ਸੀ, ਉਹਨਾਂ ਦੀ ਨਕਸ਼ੇ ਨਿਗਾਰੀ ਯਾਨੀ ਪੇਂਟਿੰਗ ਕੀਤੀ ਗਈ ਸੀ ਉਹਨਾਂ ਤੇ ਤੇ ਜਿਸ ਨੂੰ ਵੇਖ ਕੇ ਸਿੱਖ ਸੰਗਤ ਨੇ ਬਹੁਤ ਰੋਸ ਖੜਾ ਕੀਤਾ ਸੀ। ਤੇ ਉਹਦੇ ਸੰਬੰਧ ਵਿੱਚ ਇੱਕ ਵੀਡੀਓ ਜਿਹੜੀ ਪਹਿਲੀ ਵੀਡੀਓ ਵਾਇਰਲ ਹੋਈ ਸੀ 8 ਅਪ੍ਰੈਲ ਨੂੰ ਇੱਕ ਉੱਥੇ ਦੇ ਵਸਨੀਕ ਤੇ ਜਿਹੜੇ ਬਿਜ਼ਨਸ ਕਰ ਰਹੇ ਨੇ ਜਾ ਕੇ ਸ੍ਰੀਨਗਰ ਤੋਂ ਉਹਨਾਂ ਨੇ ਵੀਡੀਓ ਪਾਈ ਸੀ ਸੰਗਤ ਨੂੰ ਅਵੇਅਰ ਕਰਨ ਵਾਸਤੇ ਕਿ ਜਿਹੜਾ ਲੇਹ ਸਾਹਿਬ ਗੁਰਦੁਆਰਾ ਹੈ ਤੇ ਆਰਮੀ ਉਹਦੇ ਨਾਲ ਛੇੜਛਾੜ ਕਰ ਰਹੀ ਹੈ ਤੇ ਆਰਮੀ ਨੇ ਕੀ ਕੀਤਾ ਸੀ ਉੱਥੇ ਜਿਹੜਾ ਰੀਨੋਵੇਸ਼ਨ ਦੇ ਨਾਂ ਤੇ ਛੋਟਾ ਜਿਹਾ ਕੰਮ ਕਰਕੇ ਬੌਧ ਧਰਮ ਦੇ ਹਿੰਦੂ ਧਰਮ ਦੇ ਉਹਨਾਂ ਦੇ ਦੇਵੀ ਦੇਵਤਿਆਂ ਦੇ ਫੋਟੋ ਬਾਹਰ ਸਾਰੇ ਨੂੰ ਪਾਏ ਸੀ ਤੇ ਅੰਦਰ ਵੀ ਤੇ ਜਿਹੜੇ ਮੇਨ ਡੇਡੀ ਸੀ ਮਾਰਬਲ ਦੀ ਉਹਦੇ ਤੇ ਚਿੱਟੇ ਸਭੇ ਥਾਂ ਲਿਖਿਆ ਸੀ ਤੇ ਉਹ ਵੀ ਹਟਾ ਕੇ ਇੱਕ ਲੱਕੜ ਦਾ ਬੋਰਡ ਉੱਥੇ ਲਾ ਦਿੱਤਾ ਜੀ। ਠੀਕ ਹੈ।
ਠੀਕ ਹੈ, ਯਾਨੀ ਕਿ 1971 ਦੇ ਵਿੱਚ ਗੁਰਦੁਆਰੇ ਦੀ ਫਾਊਂਡੇਸ਼ਨ ਜਿਹੜੀ ਹੈ ਰੱਖੀ ਗਈ ਸੀਗੀ। ਗੁਰੂ ਨਾਨਕ ਪਾਤਸ਼ਾਹ ਜੀ ਆਏ ਸੀਗੇ, ਬੜਾ ਇੱਕ ਅਹਿਮ ਸਬੂਤ ਹੈਗਾ ਗੁਰੂ ਨਾਨਕ ਦੇਵ ਜੀ ਦੀ ਉਸ ਯਾਤਰਾ ਦਾ। ਉਸ ਤੋਂ ਇਲਾਵਾ ਬਲੀ ਜੀ ਜਾਣਨਾ ਚਾਹਾਂਗੇ ਕੀ ਉੱਥੇ ਸਿੱਖ ਰੈਜੀਮੈਂਟ, ਸੁਣਿਆ ਕਿ ਸਿੱਖ ਰੈਜੀਮੈਂਟ ਉੱਤੇ ਦੇਖ ਰੇਖ ਕਰਦੀ ਸੀਗੀ, ਕੀ ਇਹ ਗੱਲ ਠੀਕ ਹੈ? ਕੋਈ ਮੌਜੂਦਾ ਸਮੇਂ ਚ ਕੋਈ ਸਿੱਖ ਗ੍ਰੰਥੀ ਜਾਂ ਕੋਈ ਸਿੱਖ ਸਾਡਾ ਉੱਥੇ ਹੈਗਾ? ਜੀ ਜੀ ਜੀ, ਇਸ ਟਾਈਮ ਤੇ ਉੱਥੇ ਸਾਡੇ ਇੱਕ ਸੇਵਾਦਾਰ ਹੀ ਹਨ ਜਿਹੜੇ ਕੰਮ ਹੀ ਕਰ ਰਹੇ, ਨਾਲ ਨਾਲ ਭਾਈ ਜਸਪਾਲ ਸਿੰਘ ਜੀ ਉਹ ਸ਼੍ਰੀਨਗਰ ਤੇ ਤਾਂ ਉੱਥੇ ਹੀ ਰਹਿ ਰਹੇ ਹਨ ਤੇ ਉਹਨਾਂ ਦੇ ਨਾਲ ਹੁਣੇ ਮੇਰੀ ਗੱਲਬਾਤ ਹੋਈ ਸੀ ਤੇ ਲਾਸਟ ਹਫ਼ਤੇ ਵੀ ਹੋਈ ਸੀ ਗੱਲਬਾਤ। ਉਹ ਕਹਿ ਰਹੇ ਸੀ ਕਿ ਇੱਥੇ ਅਸੀਂ ਵੀ ਬਹੁਤ ਜਿਹੜੇ ਨੌਜਵਾਨਾਂ ਨੂੰ, ਵੀਰਾਂ ਨੂੰ ਇਕੱਠਾ ਕਰਕੇ ਅਸੀਂ ਵੀ ਰੋਸ ਦੱਸੇ ਤੇ ਅੰਦਰ ਬਹਿ ਕੇ ਵੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਆਰਮੀ ਨਾਲ ਕਿ ਜੋ ਤੁਸੀਂ ਵੀ ਕਰ ਰਹੇ ਹੋ ਬਹੁਤ ਗਲਤ ਹੈ ਕਿਉਂਕਿ ਇਹ ਸਿੱਖ ਧਰਮ ਨੂੰ ਤਾਅ ਲਾਉਣ ਵਾਲੀ ਗੱਲ ਹੈ, ਤੁਸੀਂ ਇਸ ਤਰ੍ਹਾਂ ਦਾ ਨਾ ਕਰੋ। ਤੇ ਉਹਦੇ ਤੋਂ ਬਾਅਦ ਜਿਹੜਾ ਫਿਰ ਉਹਨਾਂ ਨੇ ਵੀਡੀਓ ਵਗੈਰਾ ਵਾਇਰਲ ਕਰਕੇ ਸਾਰੀ ਸੰਗਤ ਨੂੰ ਅਵੇਅਰ ਕੀਤਾ ਸੀ ਤੇ ਉਹਦੇ ਤੋਂ ਬਾਅਦ ਸਿੱਖ ਸੰਗਤ ਨੇ ਆਰਮੀ ਨੂੰ ਇੱਕ ਲੈਟਰ ਵੀ ਦਿੱਤਾ ਸੀ, ਦਬਾਅ ਵੀ ਪਾਇਆ ਸੀ ਤੇ ਜਿਹੜੇ ਨਾਰਦਰਨ ਕਹਿੰਦੇ ਨਾਰਦਰਨ ਕਮਾਂਡ ਦੇ GOC ਹਨ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਜਿਹੜਾ ਆਰਮੀ ਰਿਨੋਵੇਸ਼ਨ ਦੇ ਨਾਂ ਤੇ ਇਹਨੂੰ ਚੇਂਜ ਕਰੀਏ, ਡੈਮੋਗ੍ਰਾਫੀ ਚੇਂਜ ਕਰੀਏ ਗੁਰਦੁਆਰਾ ਸਾਹਿਬ ਦੀ, ਉਹਨੂੰ ਇਸ ਤਰ੍ਹਾਂ ਨਾ ਕੀਤਾ ਜਾਏ ਤੇ ਉਹਨੂੰ ਲਿਖ ਉਸ ਜਿਹੜੀ ਐਪਲੀਕੇਸ਼ਨ ਆ ਰਿਟਨ ਐਪਲੀਕੇਸ਼ਨ ਨੂੰ ਆਰਮੀ ਨੇ ਲੈ ਕੇ ਉਹਦੇ ਤੇ ਕੰਮ ਕੀਤਾ ਸੀ ਤੇ ਮੁੜ ਉਹਦੇ ਜਿਹੜੀਆਂ ਦੀਵਾਰਾਂ ਉਹਨਾਂ ਨੂੰ ਹੁਣ ਠੀਕ ਠਾਕ ਕਰ ਦਿੱਤਾ ਗਿਆ ਹੈ, ਪਰ ਜਿਹੜਾ ਮੇਨ ਡੇਡੀ ਆ ਉਸੇ ਤਰ੍ਹਾਂ ਰੱਖੇ ਹੋਏ ਆ। ਯਾਨੀ ਕਿ ਕਿਉਂਕਿ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਕਿ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਔਰ ਸਿੱਖ ਯੂਨਾਈਟਿਡ ਫਰੰਟ ਵੱਲੋਂ ਜਿਹੜੇ ਜੰਮੂ ਕਸ਼ਮੀਰ ਦੇ ਦੋ ਇੱਕ ਵੱਡੇ ਫਰੰਟ ਨੇ ਉਹਨਾਂ ਵੱਲੋਂ ਇਸ ਦੇ ਉੱਪਰ ਜੋ ਸੰਗਿਆਨ ਵੀ ਲਿੱਤਾ ਗਿਆ ਸੀ, ਵਿਰੋਧ ਵੀ ਦਰਸਾਇਆ ਗਿਆ ਸੀ। ਜੀ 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 ਗੁਰਦੀਪ ਜੀ, ਸ੍ਰੀਨਗਰ ਤੋਂ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ ਜਗਮੋਹਨ ਸਿੰਘ ਰੈਣਾ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਦਿੱਤੀ ਸੀ, ਉਹਨਾਂ ਨੇ ਆਪਣਾ ਜਿਹੜਾ ਰਿਜ਼ਾਇਨਮੈਂਟ ਦਿਖਾਇਆ ਸੀ, ਰੋਸ ਪ੍ਰਗਟ ਕੀਤਾ ਸੀ ਕਿ ਇਹ ਜਿਹੜੀ ਵੀ ਗੱਲ ਹੋਈ ਹੈ ਜੀ ਮਨਭਾਗਣ ਵਾਲੀ ਘਟਨਾ ਹੈ। ਤੇ ਉਹਦੇ ਤੋਂ ਬਾਅਦ ਨਾਲ ਹੀ ਜੰਮੂ ਤੋਂ ਸਿੱਖ ਯੂਨਾਈਟਿਡ ਫਰੰਟ ਦੇ ਜਿਹੜੇ ਵਜ਼ੀਰ ਸਾਹਿਬ ਨੇ, ਵਜ਼ੀਰ ਹਰਚਰਨ ਸਿੰਘ ਵਜ਼ੀਰ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਵੀ ਉਹਦੇ ਆਰਮੀ ਨੂੰ ਮੰਗ ਪੱਤਰ ਦਿੱਤਾ ਸੀ ਕਿ ਜਿਹੜਾ ਇਹ ਕੰਮ ਹੋ ਰਿਹਾ ਬਹੁਤ ਹੀ ਗਲਤ ਹੋ ਰਿਹਾ ਤੇ ਇਸ ਤਰ੍ਹਾਂ ਦੇ ਸਿੱਖਾਂ ਦੇ ਮਨਾਂ ਵਿੱਚ ਆਰਮੀ ਦੇ ਮਤਲਬ ਗਲਤ ਹੀ ਮੰਨ ਲਈਆਂ ਗਈਆਂ ਤੇ ਉਹ ਗੁਰਦੁਆਰੇ ਦਾ ਸਟਰਕਚਰ ਹੈਗਾ ਉਸੇ ਤਰੀਕੇ ਰੀਇਨਸਟੇਟ ਕੀਤਾ ਜਾਏਗਾ, ਇਸ ਗੱਲ ਚ ਕਿੰਨੀ ਸੱਚਾਈ ਆ? ਜੀ ਬਿਲਕੁਲ ਸਹੀ ਗੱਲ ਹੈ, ਮੇਰੀ ਜਸਪਾਲ ਜੀ ਨਾਲ ਹੁਣ ਵੀ ਗੱਲ ਹੋਈ ਸੀ, ਉਹ ਕਹਿ ਰਹੇ ਸੀ ਕਿ ਜਦੋਂ ਨੇ ਸਿੱਖਾਂ ਨੇ ਆਪਣਾ ਰਿਜ਼ਲਟ ਬੈਕ ਦਿਖਾਇਆ ਸੀ ਤੇ ਜਿਹੜੇ ਪ੍ਰੈਸ ਕਾਨਫਰੰਸ ਦੋ ਹੋਈ ਨੇ ਉਹਦੇ ਤੋਂ ਬਾਅਦ ਆਰਮੀ ਨੇ ਜਿਹੜੀ ਗੱਲ ਹੈ ਸਿੱਖਾਂ ਦੀ ਮੰਨ ਲਈ ਹੈ, ਉਹਨਾਂ ਨੇ ਐਕਸੈਪਟ ਵੀ ਕੀਤਾ ਹੈ ਕਿ ਇਹ ਗਲਤ ਹੋਇਆ ਹੈ ਤੇ ਉਹਨੂੰ ਮੁੜ ਜਿਸ ਤਰ੍ਹਾਂ ਪਹਿਲੇ ਉਸ ਤਰ੍ਹਾਂ ਤੇ ਨਹੀਂ ਕਰ ਪਾਏ, ਪਰ ਜਿਹੜੇ ਵੀ ਬੌਧ ਧਰਮ ਜਾਂ ਫਿਰ ਹਿੰਦੂ ਧਰਮ ਦੇ ਉੱਤੇ ਦੇਵੀ ਦੇਵਤਿਆਂ ਦੇ ਜਿਹੜੇ ਚਿੰਨ੍ਹ ਲਗਾਏ ਸੀ ਉਹਨਾਂ ਦੇ ਫੋਟੋ ਨਕਸ਼ੇ ਨਿਗਾਰੀ ਕੀਤੀ ਸੀ, ਉਹਨਾਂ ਨੂੰ ਇੱਕ ਬਲੈਕ ਪੇਂਟ ਦੇ ਉੱਪਰ ਕਰਕੇ ਤੇ ਪੂਰਾ ਬਾਰੋ ਬਾਰ ਇੱਕ ਖੰਡਾ ਬਣਾ ਕੇ ਤੇ ਸਤਨਾਮ ਵਾਹਿਗੁਰੂ ਦੇ ਉੱਤੇ ਤੁੱਕਾ ਲਿਖ ਕੇ ਤੇ ਠੀਕ ਕੀਤਾ ਹੈ। ਕਿਸੇ ਹੱਦ ਤੱਕ ਉਹਨਾਂ ਨੇ ਕਹਿ ਸਕਦੇ ਹਾਂ ਕਿ ਕਿਸੇ ਹੱਦ ਤੱਕ ਵਾਪਸ ਮੁੜ ਉਸੇ ਸ਼ੇਪ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਕ ਵਾਰੀ ਜੋ ਗਲਤੀ ਆਰਮੀ ਨੇ ਕਰ ਬੈਠੀ ਹੈ ਤੇ ਉਹ ਹੋ ਗਈ ਉਹਨਾਂ ਦੇ ਕੋਲੋਂ, ਉਹਦੇ ਉੱਪਰ ਉਹਨਾਂ ਨੇ ਹਾਲੇ ਕੋਈ ਕਿਸੇ ਆਰਮੀ ਦੇ ਆਫਿਸਰ ਤੋਂ ਮਾਫ਼ੀ ਵੀ ਨਹੀਂ, ਮਾਫ਼ੀਨਾਮਾ ਵੀ ਨਹੀਂ ਆਇਆ। ਠੀਕ ਹੈ ਜੀ, ਬਲੀਦਾਰਾ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੋ ਕਿ ਗੱਲਬਾਤ ਕੀਤੀ ਔਰ ਸਾਰੀ ਉੱਧਰ ਦੀ ਮੌਜੂਦਾ ਹਾਲਾਤਾਂ ਦੇ ਨਾਲ ਤੁਸੀਂ ਸਾਨੂੰ ਅਵੇਅਰ ਕਰਾਇਆ। ਅਕਾਲ ਚੈਨਲ ਦੇ ਦਰਸ਼ਕਾਂ ਦੇ ਨਾਲ ਤੁਸੀਂ ਸਾਰੀ ਜੋ ਕਿ ਗੱਲ ਵੀ ਸਾਂਝਾ ਕੀਤੀ ਹੈਗੀ, ਉਹਦੇ ਨੂੰ ਤੁਸੀਂ ਸਾਰੀ ਰਿਪੋਰਟ ਸਾਨੂੰ ਤੱਕ ਪਹੁੰਚਾਈ ਹੈਗੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਸਰਦਾਰ ਜਗਮੋਹਨ ਸਿੰਘ ਜੀ ਰੈਣਾ ਜੀ ਜੁੜ ਚੁੱਕੇ ਹੋਏ ਨੇ, ਜੰਮੂ ਐਂਡ ਕਸ਼ਮੀਰ ਤੋਂ, ਜੋ ਕਿ ਚੇਅਰਮੈਨ ਹੈ APSCC ਯਾਨੀ ਕਿ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਜੰਮੂ ਐਂਡ ਕਸ਼ਮੀਰ। ਇਹਨਾਂ ਦੇ ਜੋ ਪ੍ਰੈਜ਼ੀਡੈਂਟ ਨੇ, ਜੋ ਚੇਅਰਮੈਨ ਨੇ, ਜੋ ਜਗਮੋਹਨ ਸਿੰਘ ਰੈਣਾ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਰੈਣਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਕਾਲ ਚੈਨਲ ਦੇ ਸਿੱਧੀ ਗੱਲ ਪ੍ਰੋਗਰਾਮ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ। ਜੋ ਰੀਸੈਂਟਲੀ ਜੋ ਗੁਰਦੁਆਰਾ ਪੱਥਰ ਸਾਹਿਬ ਦਾ ਜੋ ਇੰਸੀਡੈਂਟ ਹੋਇਆ, ਮੈਂ ਤੁਹਾਨੂੰ ਉਸ ਬਾਰੇ ਕੀ ਜਾਣਕਾਰੀ ਹੈਗੀ? ਦੇਖੋ ਜੀ, ਗੁਰੂ ਨਾਨਕ
ਫਾਊਂਡਰ ਨੇ ਸਿੱਖਇਜ਼ਮ ਦੇ ਤੇ ਆਪਣੇ ਉਸ ਵਿੱਚ ਉਹਨਾਂ ਨੇ ਹਰ ਜਗ੍ਹਾ ਉਹ ਗਏ ਨੇ ਜਿਸ ਨੂੰ ਅਸੀਂ ਯਾਤਰਾ ਕਾਫੀ ਜਗ੍ਹਾ ਉਹ ਗਏ ਨੇ ਉਸ ਇੱਕ ਯਾਤਰਾ ਦੇ ਦੌਰ ਵਿੱਚ ਉਹ ਜੰਮੂ ਕਸ਼ਮੀਰ ਵੱਲ ਵੀ ਆਏ ਇੱਥੇ ਵੀ ਸਿੱਖੀ ਦਾ ਸਮਝੋ ਉਸੀ ਟਾਈਮ ਇੱਕ ਜਿਹੜੀ ਫਾਊਂਡੇਸ਼ਨ ਹੋਈ ਉਸੀ ਟਾਈਮ ਤੇ ਉਸ ਟਾਈਮ ਤੋਂ ਚੱਲ ਰਿਹਾ ਸੀ ਜਿਸਲੇ ਆਏ ਉਹ ਇੱਥੋਂ ਹੋ ਕੇ ਲਦਾਖ ਵੱਲ ਚਲੇ ਗਏ ਲੇਹ ਲਦਾਖ ਦੇ ਹੋਏ ਉਹ ਤਿੱਬਤ ਐਂਡ ਮਾਨਸਰੋਵਰ ਦੇ ਏਰੀਆ ਵੱਲ ਗਏ ਲੇਕਿਨ ਜਿਸਲੇ ਉਹ ਤਿੱਬਤ ਤੋਂ ਗਏ ਲਦਾਖ ਵੱਲੋਂ ਗਏ ਤਾਂ ਪਹਿਲਾਂ ਹੀ 25 ਕਿਲੋਮੀਟਰ ਦੀ ਜਗ੍ਹਾ ਤੇ ਇਹ 12,000 ਦੀ ਹਾਈਟ ਤੇ ਜਗ੍ਹਾ ਮੌਜੂਦ ਹੈ ਉੱਥੇ ਗੁਰੂ ਨਾਨਕ ਦੇਵ ਜੀ ਬੈਠੇ ਤੇ ਉੱਥੇ ਪਤਾ ਲੱਗਿਆ ਕਿ ਕੁਛ ਇੱਕ ਦੇਵਤਾ ਟਾਈਪ ਆਦਮੀ ਸਨ ਜਿਹੜੇ ਕਿ ਉਸ ਲੋਕਾਂ ਨੂੰ ਬੜਾ ਤੰਗ ਕਰਦੇ ਸਨ ਤੇ ਉਹ ਉੱਥੇ ਬੈਠ ਗਏ ਕਿ ਬਈ ਮੈਂ ਇਹਨਾਂ ਲੋਕਾਂ ਦੀ ਜਿਹੜੀ ਮੁਸ਼ਕਿਲ ਹੈ ਮੈਂ ਦੂਰ ਕਰਾਂ ਤੇ ਉਸ ਜਿਹੜੇ ਉੱਥੇ ਬੈਠੇ ਤੇ ਉਸਨੂੰ ਪਤਾ ਕਿ ਬਈ ਜੇ ਇੱਥੇ ਕੋਈ ਇਸ ਤਰ੍ਹਾਂ ਆਏ ਦੇ ਤਾਂ ਉਹਨਾਂ ਨੇ ਇੱਕ ਮਨ ਬਣਾਇਆ ਤੋਂ ਇੱਕ ਪੱਥਰ ਸੁੱਟਣ ਦਾ ਪੱਥਰ ਸੁੱਟ ਕੇ ਇਹਨਾਂ ਨੂੰ ਮਤਲਬ ਨੁਕਸਾਨ ਕਰਾਂ ਤੇ ਜਿਸਲੇ ਉਹਨਾਂ ਪੱਥਰ ਸੁੱਟਿਆ ਤੇ ਉਹ ਪੱਥਰ ਇਹਨਾਂ ਦੀ ਪਿੱਠ ਦੇ ਨਾਲ ਲੱਗਿਆ ਤੇ ਅੱਜ ਉਹ ਗੁਰੂ ਨਾਨਕ ਦੇਵ ਜੀ ਦੀ ਪਿੱਠ ਪੂਰੀ ਉੱਥੇ ਵਿੱਚ ਲੱਗੀ ਹੈ ਉਹ ਜਿਸਲੇ ਉਹ ਦੇਖਿਆ ਕਿ ਉਹਨੇ ਦੇਖਿਆ ਜਿਸ ਤਰ੍ਹਾਂ ਮੋਮ ਨਾਲੋਂ ਉਹ ਪੱਥਰ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਨਾਲ ਉਸ ਤਰ੍ਹਾਂ ਦੀ ਸ਼ੇਪ ਬਣ ਗਈ ਹੈ ਤੇ ਉਹਨੇ ਆ ਕੇ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕੀਤਾ ਤੇ ਕਿ ਬਈ ਮੈਨੂੰ ਮਾਫ ਕਰੋ ਕਿ ਗਲਤੀ ਕੀਤੀ ਹੈ ਬਟ ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਬੜੇ ਮਹਾਂਪੁਰਸ਼ ਹੋ ਉਹ ਇੱਥੇ ਆਮ ਲੋਕਾਂ ਦੀ ਸੇਵਾ ਲਈ ਆਏ ਹੋ ਮੈਂ ਅੱਗੋਂ ਤੋਂ ਬਾਅਦ ਐਸੀ ਗਲਤੀ ਨਹੀਂ ਕਰਾਂਗਾ ਤੇ ਗੁਰੂ ਜੀ ਨੇ ਉਪਦੇਸ਼ ਦਿੱਤਾ ਉਹਨਾਂ ਨੂੰ ਕਿ ਤੁਸੀਂ ਵੀ ਇੱਥੇ ਲੋਕਾਂ ਦੀ ਜਿਹੜੀ ਮੁਸ਼ਕਿਲਾਂ ਨੇ ਉਹਦੇ ਵਿੱਚ ਕੰਮ ਕਰੋ ਠੀਕ ਹੈ ਤੇ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਜਿਸਲੇ ਅੱਗੇ ਚਲੇ ਗਏ ਤੇ ਇਹ ਜਗ੍ਹਾ ਜਿਹੜੀ ਹੈ ਜਿਸਲੇ ਉੱਥੇ ਕਣ ਕੋਈ ਉਹ ਉੱਥੋਂ ਸੜਕ ਬਣਾ ਰਹੇ ਸੀ ਤੇ ਉੱਥੋਂ ਬੜਾ ਮੁਸ਼ਕਿਲ ਹੋਈ ਇਹ ਪੱਥਰ ਤੋੜਨ ਵਾਸਤੇ ਬਣਾਈਏ ਉਹਨਾਂ ਨੂੰ ਪਤਾ ਲੱਗਿਆ ਕਿ ਨਹੀਂ ਉੱਥੇ ਲੋਕਲ ਲੋਕਾਂ ਨੇ ਕਿਹਾ ਕਿ ਨਹੀਂ ਇਹ ਜਗ੍ਹਾ ਜਿਹੜੀ ਅਸਥਾਨ ਹੈ ਇਹ ਬੜੇ ਪੀਰ ਦੀ ਹੈ ਉਹ ਉਹਨੂੰ ਗੁਰੂ ਨਾਨਕ ਲਾਮਾ ਜੀ ਕਹਿੰਦੇ ਸਨ ਤੇ ਇਹ ਉਹਨਾਂ ਦੀ ਜਗ੍ਹਾ ਹੈ ਤੇ ਇਸ ਕਰਕੇ ਤੁਸੀਂ ਨਹੀਂ ਕਰੋ ਉੱਥੇ ਫਿਰ ਇੱਕ ਗੁਰਦੁਆਰਾ ਦੀ ਸ਼ੇਪ ਜਿਹੜੀ ਬਣੀ ਹੈ ਜਿਹੜੀ ਦੱਸਦੀ ਹੈ ਕਿ ਬਈ ਗੁਰੂ ਨਾਨਕ ਦੇਵ ਜੀ ਇਸ ਰਸਤੇ ਤੋਂ ਗਏ ਨੇ ਤੇ ਉਹ ਗੁਰਦੁਆਰਾ ਫਿਰ ਉੱਥੇ ਮੋਸਟ ਆਫ ਦਾ ਜਿਹੜੀ ਉਹ ਹੈ ਸਾਰਾ ਉੱਥੇ ਸਾਰੀ ਫੌਜ ਹੀ ਰਹਿੰਦੀ ਹੈ ਤੇ ਫੌਜ ਉਸਨੂੰ ਲੁੱਕ ਆਫਟਰ ਕਰ ਰਹੀ ਸੀ ਤੇ ਬਾਰੇ ਦੇ ਉੱਪਰ ਬਾਜ਼ਾਫਤਾ ਉੱਥੇ ਗ੍ਰੰਥ ਸਾਹਿਬ ਹੁੰਦਾ ਹੈ ਔਰ ਬਾਜ਼ਾਫਤਾ ਲੰਗਰ ਵੀ ਲੱਗਦਾ ਹੈ ਲੋਕੀ ਵੀ ਆਉਂਦੇ ਨੇ ਤੇ ਫੌਜੀ ਵੀ ਬੜਾ ਉੱਥੇ ਇੱਕ ਦਰਸ਼ਨ ਕਰਨ ਲਈ ਸਵੇਰੇ ਸ਼ਾਮ ਜਿਹੜੇ ਉੱਥੇ ਪੁੱਜਦੇ ਨੇ ਤੇ ਉਸ ਗੁਰਦੁਆਰੇ ਦੇ ਉੱਪਰ ਸ਼ੇਪ ਦਿੱਤੀ ਕੁਛ ਬਗੋਲਾ ਜਿਹੜੇ ਲੇਹ ਉੱਥੇ ਬੁੱਧਿਸਟ ਐਸੋਸੀਏਸ਼ਨ ਦੇ ਉਹਨਾਂ ਨੇ ਵੀ ਉਸ ਗੁਰਦੁਆਰੇ ਦੇ ਉੱਪਰ ਬੜਾ ਕੰਮ ਕੀਤਾ ਤੇ ਆਮ ਲੋਕਾਂ ਦੇ ਵਿੱਚ ਬੜੀ ਮਹਾਨਤਾ ਹੈ ਗੁਰੂ ਨਾਨਕ ਦੇਵ ਲੇਕਿਨ ਇਹ ਸਭ ਪਿੱਛੇ ਕੁਝ ਦਿਨ ਪਹਿਲਾਂ ਕੋਈ ਹਫ਼ਤੇ 10 ਦਿਨ ਦੀ ਗੱਲ ਹੈ ਮੈਨੂੰ ਕਿਸੇ ਆਪਣੇ ਦੋਸਤ ਨੇ ਉੱਥੋਂ ਕਿਹਾ ਕਿ ਸਾਹਿਬ ਉੱਥੇ ਗੁਰਦੁਆਰਾ ਸਾਹਿਬ ਦੀ ਬੜੀ ਇੱਕ ਰੀਕੰਸਟਰਕਸ਼ਨ ਹੋ ਰਹੀ ਹੈ ਬਿਲਕੁਲ ਗੁਰਦੁਆਰਾ ਸਾਹਿਬ ਨੂੰ ਰੀਸ਼ੇਪ ਰਹੇ ਹੈ ਤੇ ਨਾਲ ਗੁਰਦੁਆਰੇ ਸਾਹਿਬ ਦੇ ਉੱਪਰ ਕੁਛ ਜਿਹੜੀਆਂ ਉੱਥੇ ਵੀ ਵਿੱਚ ਕੁਛ ਸਾਡੇ ਗੁਰਬਾਣੀ ਦੇ ਜਿਹੜੇ ਸ਼ਬਦ ਲਿਖੇ ਸਨ ਉਹ ਹਟਾ ਦਿੱਤੇ ਗਏ ਤੇ ਗੁਰਦੁਆਰੇ ਦਾ ਨਾਂ ਵੀ ਉੱਥੇ ਹਟਾ ਦਿੱਤਾ ਗਿਆ ਤੇ ਉੱਥੇ ਜਿਹੜਾ ਬੋਰਡ ਲੱਗਿਆ ਉੱਥੇ ਲੱਗਿਆ ਪੱਥਰ ਸਾਹਿਬ ਲਾਮਾ ਗੁਰੂ ਤੇ ਬਾਕੀ ਚੇਂਜ ਜਿਹੜੇ ਬੁੱਧਿਸਟ ਦੇ ਉੱਥੇ ਲੱਗੇ ਨੇ ਤੇ ਓਮ ਵਗੈਰਾ ਵੀ ਉਸਦੇ ਉੱਪਰ ਲਿਖਾ ਤੇ ਉਸ ਬੰਦੇ ਨੇ ਮੈਨੂੰ ਬੜੀ ਸਿੱਖਿਆ ਤੇ ਮੈਂ ਇਹ ਮਸਲਾ ਬਿਲਕੁਲ ਆਰਮੀ ਦੇ ਹੈੱਡਕੁਆਟਰ ਨਾਲ ਚੁੱਕਿਆ ਉੱਥੇ ਉਹਨਾਂ ਦੇ PRO ਨੇ ਉਹਨਾਂ ਨਾਲ ਹੋਈ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਾਹਿਬ ਇਹ ਆਰਮੀ ਨੇ ਜਾਂ ਤੇ ਅਣਜਾਣੇ ਕੀ ਹੈ ਜਾਂ ਕਿਸੇ ਸਾਜ਼ਿਸ਼ ਦੇ ਤਹਿਤ ਕਿਸੇ ਬੰਦੇ ਦੀ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਬਿਲਕੁਲ ਬਿਲਕੁਲ ਅਣਜਾਣੇ ਦਾ ਹੋ ਨਹੀਂ ਸਕਦਾ ਸਾਜ਼ਿਸ਼ ਦੇ ਤਹਿਤ ਹੀ ਹੋਏਗਾ ਜੀ ਜੀ ਤੇ ਇਸ ਕਰਕੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਇਸਦਾ ਪਤਾ ਕਰੋ ਨਹੀਂ ਤਾਂ ਇਸ ਦੇ ਨਾਲ ਹਾਲਾਤ ਜਿਹੜੇ ਨੇ ਬੜੇ ਖਰਾਬ ਹੋਣ ਦੇ ਅੰਦੇਸ਼ਾ ਹੈ ਤੇ ਫਿਰ ਉਹ ਚੁੱਪ ਹੋ ਗਏ ਮੈਂ ਉਸ ਤੋਂ ਬਾਕੀ ਲੋਕਾਂ ਕੋਲੋਂ ਇਸਦੇ ਪਤਾ ਕੀਤਾ ਤੇ ਉੱਥੇ ਮੈਨੂੰ ਫੋਟੋਗ੍ਰਾਫ ਵੀ ਆਉਣੇ ਸ਼ੁਰੂ ਹੋ ਗਏ ਵੀਡੀਓ ਵੀ ਆ ਤੇ ਮੈਂ ਦੇਖਿਆ ਕਿ ਬਿਲਕੁਲ ਸਹੀ ਉਸ ਸਾਰੇ ਏਰੀਏ ਨੂੰ ਡੀਫੇਸ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ ਇੱਕ ਗੁਰਦੁਆਰੇ ਨੂੰ ਇੱਕ ਮੰਦਿਰ ਬਣਾਉਣ ਦੀ ਸਾਜ਼ਿਸ਼ ਹੋ ਰਹੀ ਹੈ ਇੱਕਦਮ ਮੀਡੀਆ ਨੂੰ ਆਪਣਾ ਇੱਕ ਗੁੱਸਾ ਪਬਲਿਕ ਦੀ ਤਰਫੋਂ ਕਨਵੇ ਕੀਤਾ ਤੇ ਉਸਦੇ ਨਾਲ ਹੀ ਮੈਨੂੰ ਇੱਕਦਮ ਰਿਐਕਸ਼ਨ ਆਉਣੀ ਸ਼ੁਰੂ ਹੋ ਗਈ ਸਭ ਤਰਫੋਂ ਖ਼ਬਰ ਜਿਹੜੀ ਪੰਜਾਬ ਦੇ ਵਿੱਚ ਵੀ ਚਲੀ ਗਈ ਦਿੱਲੀ ਦੇ ਵਿੱਚ ਵੀ ਚਲੀ ਗਈ ਕਈ ਇੱਕ ਪ੍ਰਬੰਧਕ ਕਮੇਟੀਆਂ ਹੋਰ ਜਿਹੜੇ ਲੋਕ ਜਿਹੜੇ ਨਾਲ ਜੁੜੇ ਨੇ ਉਹ
ने कॉन शुरू किया ते बाद फिर उस करने दे मैंने कोई 10 टेलीफोन की साहब आपने एक गल जिहड़ी मीडिया च क्यों लै गए मैं कहा साहब तुसी कल एक कहानी बिल्कुल अमन जिस तरह वो अपना राम एदा ये बाबर मस्जिद ते मंदिर जैसी कहानी बन जानी है तुसी बाद किथे की कहोगे ते की जवाब दोगे मैं कहा नहीं ऐसा सी नहीं लेंगे तुसी फौरन ए बोर्ड जो कुछ तुसा डिस्टॉर्ट किया उस पोर्शन नू ਤੁਸੀਂ ਇਕਦਮ ਉਸਨੂੰ ਬਿਲਕੁਲ ਵਾਪਸ ਆਪਣੀ ਜਗ੍ਹਾ ਤੇ ਲਿਆਓ ਬਾਕੀ ਸਾਨੂੰ ਇਹ ਬਰਦਾਸ਼ਤ ਨਹੀਂ ਹੋਏਗਾ ਅਸੀਂ ਤੇ ਇਹ ਖਬਰ ਜਿਹੜੀ ਰਾਤ ਸ਼ਾਮ ਤੱਕ 6-7 ਵਜੇ ਨਾਲ ਫਿਰ ਮੈਨੂੰ ਉਹਨਾਂ ਨੇ ਫੋਟੋਗ੍ਰਾਫ ਭੇਜੇ ਜਿਸ ਨਾਲ ਦੱਸਿਆ ਕਿ ਉੱਥੋਂ ਇਹ ਸਾਰੇ ਜਿਹੜੇ ਉਹ ਪੋਸਟਰ ਲੱਗੇ ਸਨ ਜਿਹੜੇ ਨਵੇਂ ਬੋਰਡ ਬਣਾਏ ਸਨ ਜਿਹੜੀ ਉਸ ਤਰ੍ਹਾਂ ਦੀ ਉਹਨਾਂ ਡੀਸ਼ੇਪ ਕੀਤਾ ਸੀ ਕੁਛ ਉਹਨਾਂ ਨੇ ਫਿਰ ਵਾਪਸ ਚੁੱਕ ਦਿੱਤਾ ਫਿਰ ਬੋਰਡ ਵੀ ਕਾਫੀ ਉੱਥੇ ਇਸ ਤਰ੍ਹਾਂ ਹੀ ਰਿਹਾ ਲੇਕਿਨ ਫਿਰ ਬਾਅਦ ਵਿੱਚ ਅਸੀਂ ਦੁਬਾਰਾ ਉਹਨੂੰ ਕਿਹਾ ਗੁਰਦੁਆਰੇ ਦਾ ਨਾਂ ਹੈ ਤੁਸੀਂ ਉੱਥੇ ਰੱਖਿਆ ਨਹੀਂ ਹੈ ਫਿਰ ਥੋੜੀ ਦੇਰ ਬਾਅਦ ਮੈਨੂੰ ਇੱਕ ਫੋਟੋਗ੍ਰਾਫ ਭੇਜਦੇ ਨੇ ਜਿੱਥੇ ਉਸਦਾ ਪਤ ਸਾਹਿਬ ਨਾਂ ਉਹਨਾਂ ਨੇ ਲਿਖਿਆ ਸਵਾਲ ਇਹ ਪੈਦਾ ਹੁੰਦਾ ਕਿ ਇਸ ਦੇਸ਼ ਦੇ ਵਿੱਚ ਜਦ ਕਿ ਸਾਰੀ ਜਿਹੜੀ ਹੈ ਉਹ ਡਿਫਰੈਂਟ ਮਜ਼ਹਬ ਡਿਫਰੈਂਟ ਰੋਲ ਰੱਖਣ ਦੇ ਇੱਕ ਆਜ਼ਾਦੀ ਦੇ ਨਾਲ ਗੱਲ ਕਰਨ ਦੀ ਲੋੜ ਹੈ ਲੇਕਿਨ ਐਸਾ ਕੰਮ ਐਸੀ ਹਰਕਤ ਕਰਨ ਦੇ ਨਾਲ ਇੱਕ ਬੜੀ ਠੇਸ ਪੁੱਜੀ ਹੈ ਕਿ ਬਈ ਇੱਕ ਹਿਸਟੋਰੀਕਲ ਗੁਰਦੁਆਰਾ ਕੋਈ ਆਰਡੀਨਰੀ ਗੁਰਦੁਆਰਾ ਨਹੀਂ ਸੀ ਉਹ ਹਿਸਟੋਰੀਕਲ ਗੁਰਦੁਆਰਾ ਹੈ ਔਰ ਗੁਰੂ ਜੀ ਦੀ ਪਹਿਲੀ ਪਾਤਸ਼ਾਹੀ ਜਿਹੜੇ ਸਿੱਖੀ ਦੇ ਫਾਊਂਡਰ ਨੇ ਉਹਨਾਂ ਦੇ ਗੁਰਦੁਆਰਾ ਲਿਖਿਆ ਪੂਰਾ ਇੱਕ ਇਤਿਹਾਸ ਜਿਹੜਾ ਹਿਸਟਰੀ ਵਿੱਚ ਹੈ ਤੇ ਤੁਸੀਂ ਇਸ ਨੂੰ ਬਿਲਕੁਲ ਹੀ ਗਾਇਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਮੈਂ ਕਿਹਾ ਐਸਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਪਰ ਇਹ ਗਵਰਨਰ ਦੀ ਨੋਟਿਸ ਵਿੱਚ ਵੀ ਆਈ ਐਂਡ ਇਹ ਖਬਰ ਜਿਹੜੀ ਆਰਮੀ ਦੇ ਜੰਮੂ ਕਸ਼ਮੀਰ ਰੀਜਨ ਦੇ ਜੋ ਚੀਫ ਨੇ ਉਹ ਵੀ ਇੱਕ ਸਰਦਾਰ ਖਾਲਸਾ ਜੀ ਨੇ ਪਤਾ ਲੱਗਿਆ ਹੋਣਾ ਡੈਫੀਨੇਟਲੀ ਕੀਤਾ ਹੋਣਾ ਇੱਕ ਬੜੀ ਗੱਲ ਸੀ ਕਿ ਬਈ ਤੁਸੀਂ ਇੱਕ ਸਿੱਖ ਅਸਥਾਨ ਨੂੰ ਤੁਸੀਂ ਇਸ ਤਰ੍ਹਾਂ ਡਿਸਟਰਾਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਡੀਫੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹ ਬਰਦਾਸ਼ਤ ਨਹੀਂ ਕਰੇਗਾ ਤੁਸੀਂ ਡਿਸਟਰਾਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਅੱਜ ਸਿੱਖਾਂ ਦੇ ਉੱਪਰ ਇੱਕ ਹਰ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਜਿਹੜੀ ਹੈ ਉਸ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹੋ ਕਈ ਜਗ੍ਹਾ ਹੋਰ ਗੁਰਦੁਆਰੇ ਮੈਂ ਸਭ ਜਾਨਣਾ ਚਾਹਾਂ ਜਿਸ ਤਰੀਕੇ ਗੁਰੂ ਨਾਨਕ ਮਾਰ ਸਾਹਿਬ ਸਿੱਕਿੰਗ ਦੇ ਉੱਪਰ ਵੀ ਜੋ ਕਿ ਹੈ ਕਿ ਉਧਰ ਦੇ ਲੋਕਲ ਲਾਮਾ ਕਮਿਊਨਿਟੀ ਵੱਲੋਂ ਜਿਹੜਾ ਹੈਗਾ ਉਹ ਜੋ 2-2.5 ਸਾਲ ਪਹਿਲੇ ਬੇਅਦਬੀ ਕੀਤੀ ਗਈ ਅੱਜ ਲਗਾਤਾਰ ਉਹਦਾ ਕੇਸ ਚੱਲ ਰਿਹਾ ਔਰ ਉੱਥੇ ਦੇ ਹਾਲਾਤ ਇਸ ਟਾਈਮ ਹੈਗੇ ਆ ਕਿ ਲੋਕਲ ਕਮਿਊਨਿਟੀ ਜਿਹੜੀ ਹੈਗੀ ਆ ਉਸ ਗੁਰਦੁਆਰੇ ਦੇ ਖਿਲਾਫ ਦੇ ਵਿੱਚ ਹੈਗੀ ਆ ਸਰਕਾਰ ਉਸਦੇ ਖਿਲਾਫ ਦੇ ਵਿੱਚ ਹੈਗੀ ਹੈ ਕੋਰਟ 'ਚ ਕੇਸ ਚੱਲ ਰਿਹਾ ਉੱਧਰ ਦਾ ਕੀ ਮਾਹੌਲ ਹੈਗਾ ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਰ 2-2.5 ਸਾਲ ਬਾਅਦ ਕੁਛ ਨਾ ਕੁਛ ਹੋ ਰਿਹਾ ਪਹਿਲੇ ਗਿਆਨ ਗੋਦੜੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਤੇ ਕਬਜ਼ਾ ਹੋ ਗਿਆ 1984 ਦੇ ਵਿੱਚ ਫਿਰ ਸਿੱਕਿਮ ਦਾ ਵੀ ਮਸਲਾ ਆ ਗਿਆ ਗੁਰਡਾਂਗਵਰ ਸਾਹਿਬ ਦਾ ਹੁਣ ਜਿਸ ਤਰੀਕੇ ਗੁਰਡਾਂਗਵਰ ਸਾਹਿਬ ਗੁਰਦੁਆਰਾ ਸਿੱਕਿਮ ਦੇ ਵਿੱਚ ਪਹਾੜਾਂ ਦੇ ਵਿੱਚ ਉਹਨਾਂ ਐਸੀ ਵਾਦੀਆਂ ਦੇ ਵਿੱਚ ਜਿੱਥੇ ਕਿ ਜਾਣਾ ਥੋੜਾ ਦੁਰਗਮ ਹੁੰਦਾ ਉਹਨਾਂ ਰਸਤਿਆਂ ਦੇ ਵਿੱਚ ਨੋਰਥ ਸਿੱਕਿਮ ਚੋਂ ਗੁਰਦੁਆਰਾ ਸਾਹਿਬ ਹੈਗਾ ਉਸ ਤਰੀਕੇ ਲੇਹ ਲੱਦਾਖ ਦੇ ਵਿੱਚ ਵੀ ਜੋ ਗੁਰਦੁਆਰਾ ਪੱਤਰ ਸਾਹਿਬ ਹੈਗਾ ਇੱਥੇ ਵੀ ਜਾਣਾ ਕੋਈ ਬਹੁਤ ਆਸਾਨ ਈਜ਼ੀ ਅਪਰੋਚੇਬਲ ਨਹੀਂ ਹੈਗਾ ਤੇ ਤੁਹਾਨੂੰ ਲੱਗਦਾ ਕਿ ਕਿਸ ਤਰੀਕੇ ਲਗਾਤਾਰ ਇਹੋ ਜਿਹੇ ਗੁਰਦੁਆਰਿਆਂ ਦੇ ਉੱਪਰ ਪਹਿਲੇ ਛੋਟੀ ਛੇਤੀ ਜਾ ਕੇ ਟਾਰਗੇਟ ਕੀਤਾ ਜਾ ਰਿਹਾ ਹੈਗਾ ਔਰ ਇਸ ਦੇ ਵਿੱਚ ਤੁਸੀਂ ਕੀ ਸਮਝਦੇ ਲੋਕਲ ਕਮਿਊਨਿਟੀ ਜਿਹੜੀ ਹੈਗੀ ਆ ਉੱਧਰ ਦੇ ਲੋਕਲ ਲੋਕ ਉਹਨਾਂ ਦੇ ਇਸ ਬਾਰੇ ਕੀ ਵਿਚਾਰ ਨੇ ਜਿਹੜੇ ਲੋਕਲ ਲੋਕ ਨੇ ਉਹ ਇੱਕ ਇੱਜ਼ਤ ਦਾ ਮਾਣ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਉਂਕਿ ਉਹਨਾਂ ਨੇ ਦੇਖਿਆ ਕਿ ਜਿਸ ਵੇਲੇ ਉੱਥੇ ਆਏ ਉਹਨਾਂ ਦੇ ਦੁੱਖ ਦਰਦ ਨੂੰ ਦੂਰ ਕੀਤਾ ਉਸ ਇਲਾਕੇ ਦੇ ਲੋਕਾਂ ਦਾ ਇਸ ਲਿਹਾਜ਼ਾ ਉਹਨਾਂ ਦੇ ਇਸ ਦੇਸ਼ ਵਿੱਚ ਆਰ ਐਸ ਐਸ ਦਾ ਇੱਕ ਹਿਡਨ ਏਜੰਡਾ ਜਿਹੜਾ ਉਹ ਤਮਾਮ ਰਿਲੀਜਨ ਦੀ ਉਮਲਾ ਕਰ ਰਹੇ ਹੈ ਤਾਂ ਕਿ ਉਹ ਹਿੰਦੁਤਵ ਦੀ ਤਰਫ ਲੈ ਜਾਣ ਬਟ ਆਈ ਨਾਲ ਅਸੀਂ ਲੋਕ ਇਹਨਾਂ ਨੂੰ ਕਹਿੰਦੇ ਆ ਕਿ ਵੀ ਸਿੱਖ ਧਰਮ ਇੱਕ ਅਲੱਗ ਧਰਮ ਹੈ ਸਿੱਖ ਦੀ ਬੁਨਿਆਦ ਅਲੱਗ ਹੈ ਸਿੱਖ ਧਰਮ ਦਾ ਸੋਚ ਅਲੱਗ ਹੈ ਔਰ ਸਿੱਖ ਧਰਮ ਦੀ ਹਰ ਚੀਜ਼ ਜਿਹੜੀ ਵੱਖਰੀ ਹੈ ਤੁਸੀਂ ਇਸ ਨੂੰ ਆਪਣੇ ਧਰਮ ਦੇ ਨਾਲ ਜਾਣਨਾ ਚਾਹੁੰਦਾ ਕਿ ਪਰ ਉੱਥੇ ਆਰਐਸਐਸ ਦੀ ਗੱਲ ਠੀਕ ਹੈ ਆਰਐਸਐਸ ਜਿਹੜੀ ਹੈਗੀ ਹੈ ਕਿ ਉਹ ਸਿੱਖ ਧਰਮ ਦੇ ਵਿੱਚ ਜੋ ਕਿ ਵੜ ਕੇ ਉਹਨਾਂ ਨੂੰ ਜੋ ਕਿ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪਰ ਉੱਥੇ ਜਿਸ ਤਰੀਕੇ ਉਹ ਬੋਧੀ ਮੰਤਰਾਂ ਦਾ ਜਿਸ ਤਰੀਕੇ ਲਿਖਿਆ ਗਿਆ ਸੀਗਾ ਤੇ ਕੀ ਜੋ ਹੈਗਾ ਕਿ ਆਰਐਸਐਸ ਬੋਧੀਆਂ ਨੂੰ ਵੀ ਇਸ ਮਾਮਲੇ ਦੇ ਵਿੱਚ ਘਸੀਟਦੀ ਪਈ ਹੈਗੀ ਹੈ
ਕਿ ਸਿੱਖਾਂ ਔਰ ਬੋਧੀਆਂ ਦੇ ਵਿੱਚ ਆਪਸ ਦੇ ਵਿੱਚ ਜੋ ਕਿ ਰਿਲੇਸ਼ਨ ਖਰਾਬ ਹੋਵੇ। ਮੈਂ ਕਈ ਇੱਕ ਫੰਕਸ਼ਨ ਵਿੱਚ ਅਟੈਂਡ ਕੀਤਾ ਜਿੱਥੇ ਆਰਐਸਐਸ ਦੇ ਮੁੱਖ ਲੋਕ, ਮੈਂ ਦੇਖਦਾ ਉੱਥੇ ਕਿ ਆਰਮੀ ਦੇ ਵੱਡੇ ਵੱਡੇ ਆਫੀਸਰਸ ਜਾਂ ਐਡਮਿਨਿਸਟ੍ਰੇਸ਼ਨ ਦੇ ਦੂਸਰੇ ਆਫੀਸਰਸ, ਇਹਨਾਂ ਦੀ ਪੈਨੀਟ੍ਰੇਸ਼ਨ ਜਿਹੜੀ ਹੈ ਆਰਐਸਐਸ ਦੀ, ਉਹ ਹਰ ਸਥਾਨ ਤੇ ਚਲੀ ਗਈ ਹੈ। ਇੱਕ ਵਾਰੀ ਇਹਨਾਂ ਨੇ ਫੰਕਸ਼ਨ ਕੀਤਾ, ਉਸ ਫੰਕਸ਼ਨ ਦੇ ਵਿੱਚ ਮੁਖੀ ਕਹਿੰਦੇ ਨੇ, ਨਹੀਂ ਜੀ ਅਸੀਂ ਹੁਣ ਸਿੱਖਾਂ ਦੇ ਮੂਲ ਮੰਤਰ ਨੂੰ ਚੇਂਜ ਕਰਵਾ ਲਿਆ ਔਰ ਮੈਂ ਇਸ ਦੀ ਜਿਹੜੀ ਅਪਰੂਵਲ ਹੈ SGPC ਕੋਲੋਂ ਲੈ ਲਈ ਹੈ, ਸਭ ਕੋਲ ਲੈ ਲਈ ਹੈ। ਹਾਲ ਦੇ ਵਿੱਚ ਬੈਠੇ ਘੱਟੋ ਘੱਟ 100 ਸਿੱਖ ਜਿਹੜਾ ਸੀਗਾ ਉਹ ਖੜਾ ਹੋ ਕੇ ਟੁੱਟ ਕਰਨ ਲੱਗਾ, ਉਹਨੇ ਚੀਜ਼ ਅਸੀਂ ਮੰਨਣ ਨੂੰ ਤਿਆਰ ਨਹੀਂ। ਇੰਦਰੀਸ਼ ਕੁਮਾਰ ਨੇ, ਇੱਕ ਬੜੇ ਆਦਮੀ ਨੇ, ਉਹ ਨਾਰਥ ਇੰਡੀਆ ਦੇ ਪੂਰੇ, ਉਹ ਤੇ ਖੁੱਲਮ ਖੁੱਲਾ ਕਹਿੰਦੇ ਨੇ ਔਰ ਹਿਸਟਰੀ ਨੂੰ ਇਸ ਤਰ੍ਹਾਂ ਡਿਸਟਰਟ ਕਰਦੇ ਨੇ ਕਿ ਜਿਸ ਤਰ੍ਹਾਂ ਕਿ ਸਿੱਖੀ ਬਿਲਕੁਲ ਇੱਕ ਵਨ ਆਫ ਦਾ ਆਫਸ਼ੂਟ ਆਫ ਹਿੰਦੂ ਦੇ ਬਿਲਕੁਲ ਮਦਗਮ ਵਿੱਚ ਦੀ ਹੈ। ਤੇ ਮੈਂ ਤੇ ਦੇਖਿਆ ਕਿ ਕਹਾਂ ਜਿਹੜੀਆਂ ਮਤਲਬ ਏਅਰਪੋਰਟ ਦੇ ਉੱਪਰ ਮੈਂ ਇਹਨਾਂ ਦੀ ਪਬਲੀਕੇਸ਼ਨ ਦੇਖੀਆਂ ਨੇ, ਹਿੰਦੂਓਂ ਕੇ 10 ਗੁਰੂ, ਜਿਸ ਵਿੱਚ ਸਾਡੇ 10 ਗੁਰੂਆਂ ਦੇ ਫੋਟੋ ਵੀ ਹਨ। ਕਿੱਥੇ ਦੇਖਿਆ ਤੁਸੀਂ ਦੇਵ ਜੀ? ਤੁਸੀਂ ਕਿੱਥੇ ਦੇਖਿਆ? ਕਾਫੀ ਏਅਰਪੋਰਟ ਤੇ ਮੌਜੂਦ ਨੇ ਇਹ ਪਬਲੀਕੇਸ਼ਨ। ਕਿਹੜੀ ਜਗ੍ਹਾ? ਇਹ ਇੱਕ ਬੜੀ ਨਹੀਂ, ਕਿਹੜੇ ਤੁਸੀਂ ਏਅਰਪੋਰਟ ਦੀ ਗੱਲ ਕੀਤੀ, ਕਿਹੜੇ ਏਅਰਪੋਰਟ 'ਚ ਦੇਖੀ ਆ? ਏਅਰਪੋਰਟ ਵਿੱਚ ਮਿਲੇਗੀ ਤੁਹਾਨੂੰ, ਇਹ ਜੰਮੂ ਵਿੱਚ ਮੌਜੂਦ ਹੈ ਕਿਤਾਬਾਂ। ਤੇ ਇਹ ਇਹਨਾਂ ਨੇ ਸਾਰਾ ਲਿਟਰੇਚਰ ਜਿਹੜਾ ਸਿੱਖ ਹਿਸਟਰੀ ਦਾ ਉਸ ਨੂੰ ਡਿਸਟਰਟ ਕਰਨ ਦੀ ਬੜੀ ਸਾਜਿਸ਼ ਕੀਤੀ ਹੈ। ਐਸੀ ਗੱਲ ਇਹਨਾਂ ਦੀ ਪੈਨੀਟ੍ਰੇਸ਼ਨ ਸਿੱਖਾਂ ਦੇ ਕੁਝ ਇੰਟਲੈਕਚੁਅਲ ਵਿੱਚ ਵੀ ਹੈ, ਲੇਕਿਨ ਨਹੀਂ ਸਮਝਦੇ ਉਹ ਤੇ ਇਹਨਾਂ ਨੂੰ ਬਿਲਕੁਲ ਕੋਈ ਛੋਟੇ ਮੋਟੇ ਆਪਣੇ ਜਿਹੜੇ ਇੰਟਰਸਟ ਹੁੰਦੇ ਨੇ ਪੰਜਾਬ ਦੇ ਵਿੱਚ। ਤੁਸੀਂ ਦੇਖੋ ਕਿ ਸਿੱਖ ਜਿਹੜਾ ਮੈਕਸਿਮਮ ਡਰੱਗ ਵਿੱਚ ਇਨਵੋਲਵ ਬਿਲਕੁਲ ਤੁਹਾਡਾ ਉਸ ਕੀ ਨਾ ਉਹਦਾ ਬਾਬਰੀ ਦਰਸ਼ਕਾਂ ਨੂੰ ਤੁਸੀਂ ਕੋਈ ਸੰਦੇਸ਼ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ? ਜੰਮੂ ਕਸ਼ਮੀਰ ਦੋ ਤੁਸੀਂ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਸਾਡੇ ਨਾਲ ਜੁੜੇ ਹੋਏ ਨੇ, ਜਗਮੋਹਨ ਸਿੰਘ ਜੀ ਰਾਣਾ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਕੋਈ ਅਕਾਲ ਚਿੰਨ ਦੇਖ ਰਹੇ ਦਰਸ਼ਕਾਂ ਨੂੰ ਸੰਦੇਸ਼ ਕੋਈ ਤੁਹਾਡੇ ਵੱਲੋਂ? ਦੇਖੋ ਜੀ, ਮੈਂ ਤੇ ਕਹਾਂਗਾ ਕਿ ਬਈ ਸਿੱਖਾਂ ਨੂੰ ਬਿਲਕੁਲ ਇੱਕ ਤੇ ਜੁੜ ਕੇ ਰਹਿਣਾ ਚਾਹੀਦਾ ਔਰ ਮਜ਼ਹਬ ਦੀ ਜਿਹੜੀ ਬੇਸਿਕ ਚੀਜ਼ਾਂ ਨੇ ਉਹਨੂੰ ਬਿਲਕੁਲ ਉਹਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਸੋਸ਼ਲ ਇਕਨੋਮਿਕ ਔਰ ਪੋਲੀਟੀਕਲ ਇੰਟਰਸਟ ਚਾਹੇ ਕਿਸੇ ਹਿੱਸੇ ਵਿੱਚ ਵੀ ਹੈ, ਵਰਲਡ ਦੇ ਕਿਸੇ ਹਿੱਸੇ ਵਿੱਚ ਵੀ ਹੈ, ਉਹਨਾਂ ਦੀ ਜਿਹੜੀ ਬਿਲਕੁਲ ਇੱਕ ਬਾਜ਼ਾਬਤਾ ਇੱਕ ਪੈਰਾ ਦਿੱਤਾ ਜਾਏ ਔਰ ਨਜ਼ਰ ਰੱਖੀ ਜਾਏ। ਔਰ ਸਾਡੇ ਵਿੱਚ ਸਾਨੂੰ ਇਤਨੀ ਡਿਸਕ੍ਰਿਮੀਨੇਸ਼ਨ ਕੀਤੀ ਹੈ ਕਿ ਬਾਜ਼ਾਬਤਾ ਇੱਕ ਆਰਡਰ ਨੂੰ 5 ਸਾਲ ਬੰਦ ਰੱਖਾ ਕਿ ਬਈ ਨਾਨ ਮਾਈਗ੍ਰੈਂਟ ਮਾਈਨੋਰਟੀ ਤੋਂ ਲੈ ਕੇ ਦੂਸਰੀ ਕਸ਼ਮੀਰੀ ਪੰਡਿਤ ਨੂੰ ਬੈਨੀਤਾ, ਤੇ ਇਸ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਜਿਹੜੀ ਹੈ ਅਸੀਂ ਬਿਲਕੁਲ ਮਹਿਸੂਸ, ਟਾਈਮ ਬੜਾ ਘੱਟ ਹੈ ਨਹੀਂ ਦਿੱਤੀ ਜਾ ਰਹੀ, ਇਹ ਖਾਸ ਅਸੀਂ ਖਬਰ ਵੀ ਕੀਤੀ ਸੀ, ਜਰੂਰ ਇਸ ਬਾਰੇ ਤੁਹਾਡੇ ਨਾਲ ਸੈਪਰੇਟ ਇੱਕ ਵਾਰੀ ਮੁੱਦਾ ਲੈ ਕੇ ਪੂਰੀ ਡਿਟੇਲ ਦੇ ਵਿੱਚ ਅੱਜ ਚਰਚਾ ਜਰੂਰ ਅਕਾਲ ਚੈਨਲ ਤੁਹਾਡੇ ਨਾਲ ਕਰੇਗਾ, ਸਾਡਾ ਵਾਅਦਾ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਜਗਮੋਹਨ ਸਿੰਘ ਰਾਣਾ ਸਾਹਿਬ ਜੋ ਕਿ ਚੇਅਰਮੈਨ ਵਜੋਂ ਆਲ ਪਾਰਟੀ ਸਿੱਖ ਕੋਆਰਡੀਨੇਸ਼ਨ ਕਮੇਟੀ ਜੰਮੂ ਐਂਡ ਕਸ਼ਮੀਰ ਤੋਂ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਜੀ। ਸੰਗਤ ਜੀ, ਇਸੇ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਡਾਕਟਰ ਹਰਬਖਸ਼ ਸਿੰਘ ਜੀ ਮੌਜੂਦ ਨੇ ਜੋ ਕਿ ਸਪੋਕਸਪਰਸਨ ਨੇ ਜੋ ਕਿ PDP ਪਾਰਟੀ ਦੇ, ਜੋ ਕਿ ਜੰਮੂ ਕਸ਼ਮੀਰ ਦੀ ਜਿਹੜੀ ਇੱਕ ਲੀਡਿੰਗ ਪਾਰਟੀ ਹੈਗੀ ਹੈ ਔਰ ਮਹਿਬੂਬਾ ਮੁਫਤੀ ਦੀ ਸਰਕਾਰ ਦੀ ਜੋ ਪਾਰਟੀ ਹੈਗੀ ਉਹਨਾਂ ਦੇ ਉਹ ਸਪੋਕਸਪਰਸਨ ਨੇ ਔਰ ਸਾਡੇ ਸਿੱਖ ਜੋ ਕਿ ਸਪੋਕਸਪਰਸਨ ਨੇ ਉਹਨਾਂ ਨਾਲ ਅਸੀਂ ਜੁੜਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ। ਹਰਬਖਸ਼ ਸਿੰਘ ਜੀ, ਜਾਣਨਾ ਚਾਹਾਂਗੇ ਕਿ ਤੁਸੀਂ ਅਵੇਅਰ ਹੋਵੋਗੇ ਕਿ ਕਿਸ ਤਰੀਕੇ ਗੁਰਦੁਆਰਾ ਪੱਤਰ ਸਾਹਿਬ ਦੇ
ਉੱਪਰ ਜੋ ਹੈਗਾ ਕਿ ਉਹਨੂੰ ਬਦਲਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਅੱਗੇ ਹੀ ਗੁਰੂ ਡਾਂਗ ਮਾਰ ਸਾਹਿਬ ਔਰ ਹਰਿਦੁਆਰ ਦੀ ਲੜਾਈ ਸਿੱਖ ਕੌਮ ਲੜਦੀ ਪਈ ਹੈਗੀ ਆ, ਔਰ ਫਿਰ ਇਹੋ ਜਿਹੜੇ ਕਿ ਸਥਾਨ ਜਿੱਥੇ ਕਿ ਪਹੁੰਚਣਾ ਇੱਕ ਆਮ ਸਿੱਖ ਵਾਸਤੇ ਸੌਖਾ ਨਹੀਂ ਹੁੰਦਾ, ਇਹੋ ਜਿਹੇ ਦੁਰਗਮ ਸਥਾਨਾਂ ਦੇ ਉੱਪਰ ਕਿਉਂ ਕਬਜ਼ਾ ਕੀਤਾ ਜਾ ਰਿਹਾ, ਹੋਰ ਕੀਤਾ ਵੀ ਕਿਸੇ ਹੋਰ ਵੱਲੋਂ ਨਹੀਂ ਗਿਆ, ਇੰਡੀਅਨ ਆਰਮੀ ਵੱਲੋਂ ਜਿਹੜਾ ਹੈਗਾ ਇਹਦੇ ਪੇਂਟ ਨੂੰ ਜਿਹੜਾ ਹੈਗਾ ਕੀਤਾ ਗਿਆ ਸੀਗਾ। ਤੁਸੀਂ ਇਸ ਬਾਰੇ ਕੀ ਸਮਝਦੇ ਹੋ ਜੀ? ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਸਿੱਖ ਕੌਮ ਦਾ, ਸਾਰੇ ਲੋਕ ਜਿਹੜੇ ਜੁੜ ਗਏ ਪੂਰੇ ਹਿੰਦੁਸਤਾਨ ਵਿੱਚ, ਪੂਰੇ ਵਰਲਡ ਵਿੱਚ ਬੈਠ ਕੇ ਸਿੱਖ ਸੰਗਤ ਨੇ ਸਹਿਯੋਗ ਕੀਤਾ ਇਸ ਮਸਲੇ ਦੇ ਵਿੱਚ। ਸਭ ਤੋਂ ਪਹਿਲਾਂ ਟਵੀਟ ਮੇਰਾ ਆਇਆ, ਮੈਨੂੰ ਕਿਸੇ ਦੋਸਤ ਨੇ ਉਹ ਵੀਡੀਓ ਭੇਜਿਆ ਤੇ ਮੈਂ ਉਸੇ ਵਕਤ ਟਵੀਟ ਕੀਤਾ, ਜਿਸ ਦੇ ਵਿੱਚ ਮੈਂ PMO, ਹੋਮ ਮਿਨਿਸਟਰੀ, ਗਵਰਨਰ ਤੇ ਜਿਹੜੇ ਸਾਡੇ ਨੇਤਾ ਨੇ ਇੱਥੇ ਜੰਮੂ ਕਸ਼ਮੀਰ ਦੇ ਸਾਰਿਆਂ ਨੂੰ ਜੋੜਿਆ। ਇਹ ਇੱਕ ਕਨਸਪਰੇਸੀ ਦੇ ਥਰੂ ਹੋ ਰਿਹਾ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ, ਜਿਸ ਤਰ੍ਹਾਂ ਡਾਂਗ ਮਾਰ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਤੁਸੀਂ, ਮੇਰੀ ਕੁਝ ਲੋਕਲ ਬੁੱਧਿਸਟ ਲੋਕਾਂ ਨਾਲ ਗੱਲ ਵੀ ਹੋਈ, ਕੋਈ ਵਟਸਐਪ ਚੈਟ ਵਗੈਰਾ ਹੋ ਰਹੇ ਸੀ ਤੇ ਉਹਨਾਂ ਦਾ ਕਹਿਣਾ ਕਿ ਉਹ ਆਪਣੀ ਕੋਈ ਥਿਉਰੀ ਦੱਸ ਰਹੇ ਨੇ ਕਿ ਰਿੰਪੋਚੇ ਜਿਹੜਾ ਸੀ ਉਹ ਬਹੁਤ ਪਹਿਲੇ ਕੋਈ 1300 ਸਾਲ ਪਹਿਲੇ ਇੱਧਰ ਇੱਧਰ ਆਇਆ ਸੀ, ਉਹ ਮੰਨਦੇ ਨੀ ਕਿ ਗੁਰੂ ਨਾਨਕ ਦੇਵ ਜੀ ਦੀ, ਕਿਉਂਕਿ ਮੈਨੂੰ ਨਹੀਂ ਲੱਗਦਾ ਸਿਰਫ ਆਰਮੀ ਦਾ ਰੋਲ ਹੈ। ਮੈਨੂੰ ਬਿਲਕੁਲ 100% ਲੱਗਦਾ ਕਿ ਕੋਈ ਕਨਸਪਰੇਸੀ ਦੇ ਥਰੂ ਪੂਰਾ ਇਹ ਗੁਰਦੁਆਰਾ ਸਾਹਿਬ ਨੂੰ ਹੜਪਣ ਦੀ ਗੱਲ ਹੋ ਰਹੀ ਹੈ ਤੇ ਲੇਕਿਨ ਸਿੱਖ ਕੌਮ ਨੇ ਜਿਸ ਤਰ੍ਹਾਂ ਇੱਕ ਅੱਛਾ, ਸਾਡੇ ਕਸ਼ਮੀਰ ਦੇ ਵਿੱਚ ਵੀ ਕੁਝ ਸਿੱਖ ਲੀਡਰ ਸਾਡੇ ਜਿਹਨਾਂ ਨੇ ਪ੍ਰੈਸ ਕਾਨਫਰੰਸਾਂ ਵੀ ਦਿੱਤੀਆਂ, ਦਿੱਲੀ ਤੋਂ ਵੀ ਆਇਆ ਤੇ ਉਸਨੂੰ ਆਰਮੀ ਨੇ ਸੀਰੀਅਸ ਲੈ ਕੇ, ਈਵਨ ਮੈਨੂੰ ਵੀ ਕਾਫੀ ਸਾਰੀ ਜਗ੍ਹਾ ਤੋਂ ਆਰਮੀ ਆਫਿਸਰ ਦੇ ਮੈਸੇਜ ਆਏ ਬੀਇੰਗ ਅ ਸਪੋਕਸ ਪਰਸਨ ਆਫ ਅ ਪਾਰਟੀ, ਨੈਸ਼ਨਲ ਸਪੋਕਸ ਪਰਸਨ, ਤੇ ਉਹਨਾਂ ਨੇ ਕਿਹਾ ਕਿ ਨਹੀਂ ਜੀ ਇਹ ਕੋਈ ਪੇਂਟ ਵਿੱਚ ਗਲਤੀ ਹੋਈ ਸੀ, ਬਟ ਬਿਲਕੁਲ ਗਲਤੀ ਨਹੀਂ ਸੀ। ਮੈਂ ਦੋਵੇਂ ਫੋਟੋ ਉਹਨਾਂ ਨੂੰ ਭੇਜੇ, ਜਿਹੜਾ ਪਹਿਲਾ ਫੋਟੋ ਸੀ ਜਿਸ ਤਰ੍ਹਾਂ ਪਹਿਲਾ ਗੁਰਦੁਆਰਾ ਸਾਹਿਬ ਦਾ ਪੂਰਾ ਪੰਜਾਬੀ ਵੀ ਸਾਰੇ ਨਿਸ਼ਾਨ ਲਿਖੇ, ਜਿਸਮ ਨਿਕੁੰਕਾਰ ਸੀ, ਸਾਰਾ ਕੁਛ ਸੀ ਤੇ ਉਸਨੂੰ ਬੁੱਧਿਸਟ ਜਿਹੜੇ ਨਿਸ਼ਾਨ ਉਹਨਾਂ ਨਾਲ ਚੇਂਜ ਕੀਤਾ ਗਿਆ ਸੀ। ਇਹ ਬਿਲਕੁਲ ਇੱਕ ਹੈਚਡ ਕਨਸਪਰੇਸੀ ਹੈ। ਠੀਕ ਹੈ ਜੀ, ਯਾਨੀ ਕਿ ਕਨਸਪਰੇਸੀ ਹੈਗੀ ਹੈ। ਔਰ ਤੁਹਾਨੂੰ ਕਿਉਂ ਲੱਗਦਾ ਕਿ ਕਿਉਂ ਇਹੋ ਜਿਹੇ ਦੁਰਗਮ ਸਥਾਨ ਦੇ ਉੱਪਰ ਜਿੱਥੇ ਆਮ ਸਿੱਖ ਉੱਥੇ ਪਹੁੰਚ ਨਹੀਂ ਸਕਦਾ ਤੇ ਉਹਨਾਂ ਨੂੰ ਪਹਿਲੇ ਜਿਹੜਾ ਕਿ ਹੜਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਕਿਉਂਕਿ ਗਲਤੀ ਪੇਂਟ ਦੇ ਵਿੱਚ ਨਹੀਂ ਹੋ ਸਕਦੀ, ਕਿਉਂਕਿ ਇਹ ਕਿਸੇ ਹੋਰ ਧਰਮ ਦਾ ਜਿਹੜਾ ਮੰਤਰ ਹੈ। ਠੀਕ ਹੈ, ਸਾਡੇ ਵਾਸਤੇ ਉਹ ਸਤਿਕਾਰਯੋਗ ਹੈ, ਉਸ ਧਰਮ ਦੀ ਆਪਾਂ ਨਿੰਦਾ ਨਹੀਂ ਕਰ ਸਕਦੇ, ਸਾਰੇ ਧਰਮ ਸਤਿਕਾਰਯੋਗ ਹੈ, ਪਰ ਜੇ ਉਹ ਸਿੱਖਾਂ ਦਾ ਇਤਿਹਾਸਿਕ ਸਥਾਨ ਹੈ ਤੇ ਕਿਉਂ ਉਹਦੇ ਉੱਪਰ ਜੋ ਹੈਗਾ ਕਿ ਕਿਉਂ ਆਪਸ 'ਚ ਦੋ ਕੌਮਾਂ ਨੂੰ ਭੜਕਾਉਣ ਦੀ ਕੰਮ ਕੀਤੇ ਜਾ ਰਹੇ ਹਨ? ਗੁਰਪ੍ਰੀਤ ਜੀ, ਇੱਕ ਤੇ ਅੱਜ ਪੋਲਰਾਈਜੇਸ਼ਨ ਜਿਹੜਾ, ਅੱਜ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਦੇ ਵਿੱਚ ਤੁਸੀਂ ਦੇਖੋਗੇ ਪੋਲਰਾਈਜੇਸ਼ਨ ਵਾਲੀ ਗੱਲ ਹੋ ਰਹੀ ਹੈ, ਮਾਈਨੋਰਟੀਜ਼ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੁਸੀਂ ਅਸਾਮ ਦੀ ਦੇਖੋ, ਅਸਾਮ ਵਿੱਚ ਜਿਸ ਤਰ੍ਹਾਂ ਸਿੱਖ ਕੌਮ ਤੇ ਹਮਲਾ ਕੀਤਾ ਗਿਆ, ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਗਿਆ, ਦੁਕਾਨਾਂ ਜਲਾਈਆਂ ਗਈਆਂ, ਤੇ ਇੱਕ ਜਿਹੜਾ ਪੇਂਟ ਵਾਲੀ ਗੱਲ ਕਹਿੰਦੇ ਨੇ, ਅਗਰ ਤੁਸੀਂ ਗੁਰਪ੍ਰੀਤ ਜੀ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਫਰੰਟ ਹੈ ਗੁਰਦੁਆਰਾ ਸਾਹਿਬ ਦਾ, ਜਿਸ ਤੇ ਉਹਨਾਂ ਨੇ ਲਾਮਾ ਗੁਰੂ ਲਿਖਿਆ ਸੀ, ਪੂਰਾ ਲੱਕੜ ਦੇ ਵਿੱਚ ਬਣਾ ਕੇ ਨਵਾਂ ਸਾਰਾ ਕੁਝ ਬਣਾਇਆ ਗਿਆ ਸੀ। ਇਹ ਸਿਰਫ ਪੇਂਟ ਦੀ ਗੱਲ ਨਹੀਂ ਹੈ, ਇਹ ਬਿਲਕੁਲ ਹਮਲਾ ਸੀ ਸਿੱਖ ਕੌਮ ਤੇ ਗੁਰਦੁਆਰਾ ਸਾਹਿਬ, ਜਿਹੜਾ ਹਿਸਟੋਰੀਕਲ ਗੁਰਦੁਆਰਾ ਪੱਤਰ ਸਾਹਿਬ ਹੈ, ਗੁਰੂ ਨਾਨਕ ਦੇਵ ਜੀ ਦੀ ਨਿਸ਼ਾਨੀ ਹੈ, ਉਸਨੂੰ ਹੜਪਣ ਦੀ ਕੋਸ਼ਿਸ਼ ਸੀ ਬਜਟ, ਔਰ ਇਹ ਛੋਟੀ ਲੈਵਲ ਤੇ ਨਹੀਂ ਸੀ, ਕਿਉਂਕਿ ਅਗਰ ਇਹ ਛੋਟੀ ਲੈਵਲ ਤੇ ਹੁੰਦੀ ਤੇ ਇਸ ਦੇ ਵਿੱਚ ਇੱਕ ਇਨਕੁਆਇਰੀ ਬੈਠਾਣੀ ਸੀ। ਮੇਰੀ ਤੇ ਅਪੀਲ ਹੈ ਚੀਫ ਆਫ ਦਾ ਆਰਮੀ ਸਟਾਫ ਨੂੰ ਤੇ ਹੋਮ ਮਿਨਿਸਟਰ ਆਫ ਇੰਡੀਆ ਨੂੰ ਕਿ ਇਸ ਦੇ ਵਿੱਚ ਇੱਕ ਹਾਈ ਲੈਵਲ ਕਮੇਟੀ ਬਿਠਾਈ ਜਾਏ ਜਿਹੜੀ ਇਹ ਇਨਕੁਆਇਰ ਕਰੇ ਕਿ ਅਗਰ ਆਰਮੀ ਦੇ ਲੋਕਲ ਯੂਨਿਟ ਨੇ ਕੀਤਾ ਤੇ ਕਿਉਂ ਕੀਤਾ, ਅਗਰ ਨਹੀਂ ਤੇ ਪਤਾ ਕੀਤਾ ਜਾਏ ਇਸ ਦੇ ਪਿੱਛੇ ਕਿਹੜੀਆਂ ਤਾਕਤਾਂ, ਕਿਉਂਕਿ ਅੱਜ ਤੱਕ ਇਹ ਕਦੇ ਨਹੀਂ ਹੋਇਆ ਕਿ ਇੱਕ ਲੋਕਲ ਆਰਮੀ ਦਾ ਕੋਈ ਯੂਨਿਟ ਆਪਣੀ ਮਰਜ਼ੀ ਨਾਲ ਕਿਸੇ ਰਿਲੀਜੀਅਸ ਪਲੇਸ ਦਾ ਨਾਂ ਬਦਲਣ ਦੀ ਕੋਸ਼ਿਸ਼ ਕਰੇ। ਮੈਂ ਜਾਣਨਾ ਚਾਹਾਂਗਾ ਕਿ ਕੀ ਉੱਥੇ ਕੋਈ ਸਿੱਖ ਰੈਜੀਮੈਂਟ ਤੈਨਾਤ ਨਹੀਂ ਹੈ ਜਾਂ ਪਹਿਲੇ ਹੁੰਦੀ ਸੀ ਜਾਂ ਕੀ ਹੈਗਾ, ਇਸ ਬਾਰੇ ਕੀ ਹੈ ਕਿ ਇਸ ਟਾਈਮ ਉੱਥੇ ਕੋਈ ਸਿੱਖ ਰੈਜੀਮੈਂਟ ਨਹੀਂ ਹੈ? ਸਭ ਤੋਂ ਬੜੀ ਬਦਕਿਸਮਤੀ ਵਾਲੀ ਗੱਲ ਹੈ ਕਿ ਉੱਥੇ ਘੱਟ ਗਿਣਤੀ ਵਿੱਚ ਸਾਡੀ ਕੌਮ ਦੇ ਜਿਹੜੇ ਸਿੱਖ ਪਾਪੂਲੇਸ਼ਨ ਹੈ ਬੜੀ ਘੱਟ ਹੈ, ਲੇਕਿਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇੱਕ ਰਿਸਪੋਂਸਿਬਿਲਟੀ ਬਣਦੀ ਹੈ ਕਿ ਗੁਰਦੁਆਰਾ ਸਾਹਿਬ ਨੂੰ ਐਕਟ ਦੇ ਅੰਦਰ ਲਿਆ ਕੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਦੇਖ ਰੇਖ ਵਿੱਚ ਲਿਆ ਕੇ ਤੁਹਾਨੂੰ ਕੀ ਲੱਗਦਾ ਕਿ ਸਿਰਫ ਝੂਠੇ ਵਾਅਦੇ ਕੀਤੇ ਜਾ ਰਹੇ ਹੈ, ਵਾਕਈ ਹੈ ਜੋ ਕਿ ਐਕਸ਼ਨ ਦੇ ਵਿੱਚ ਕੀਤਾ ਜਾਏਗਾ?
उन्होंने एश्योर किया कि इवन कहण विच यह भी आ रहा कि उन्होंने बिल्कुल रेक्टिफाई कर छड़िया। इस तरह किसी जगह तो बड़े रेस्पॉन्सिबल ऑफिसर जेडे होम मिनिस्ट्री लेवल दे जेडे कुछ एजेंसीज दे हेड ने थे मेरी जिन्हां नाल गल भी हुई किसी तरीके उन्होंने मैसेज करके कहा कि भाई ये रेक्टिफाई हो जाएगा ये पेंट दे विच गलती सी। ठीक है ते वादा वादे वाली गल नहीं है गुरप्रीत जी ये हमला है इसे भी आज हो गया आज पेंट हो गई दोबारा जेड़ा उन्हां उत्थे दे लोगां दे दिमाग दे विच गल पाई गई है कि गुरु नानक देव जी ਉਹ ਮੇਰੇ ਕੋਲ ਇੱਕ ਮੈਸੇਜ ਵੀ ਪਈ ਦੀ ਹੈ ਜਿਹੜਾ ਇੱਕ ਬੁੱਧਿਸਟ ਉੱਤੇ ਇੱਕ ਬੜਾ ਸੀਨੀਅਰ ਡਾਕਟਰ ਹੈ ਮੈਨੂੰ ਲਿਖ ਰਿਹਾ ਕਿ ਭਾਈ ਹਿਸਟਰੀ ਮੈਂ ਕਹੀਂ ਵੀ ਨਹੀਂ ਲਿਖਾ ਹੈ ਕਿ ਗੁਰੂ ਨਾਨਕ ਦੇਵ ਜੀ ਵਹਾਂ ਆਏ ਹੈ ਤੇ ਇਸ ਦੇ ਪਿੱਛੇ ਇੱਕ ਬੜੀ ਕਨਸਪਰੇਸੀ ਹੈ ਤੇ ਸਿੱਖੋ ਨੂੰ ਬੜਾ ਇਸ ਦੇ ਵਿੱਚ ਬੜਾ ਕੌਸ਼ੀਅਸ ਰਹਿ ਕੇ ਮੇਰੀ ਇਹੀ ਅਪੀਲ ਹੈ ਤੁਹਾਡੀ ਚੈਨਲ ਦੇ ਥਰੂ ਵੀ ਕਿ ਜਿਹੜੇ ਸਾਡੇ ਬੁੱਧੀਜੀਵੀ ਲੋਕ ਹਨ ਜਿਹੜੇ ਸਾਡੇ ਸਕਾਲਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੇਖ ਰੇਖ ਵਿੱਚ ਗੁਰਦੁਆਰਾ ਸਾਹਿਬ ਆ ਜਾਏ ਦੁਬਾਰਾ ਐਸੀ ਕੋਈ ਹਰਕਤ ਨਾ ਹੋਏ ਇਹ ਜੰਮੂ ਕਸ਼ਮੀਰ ਦੇ ਵਿੱਚ ਪਹਿਲੀ ਵਾਰੀ ਐਸੀ ਹਰਕਤ ਹੋਈ ਹੈ ਕਿ ਖਾਸ ਕਰ ਇਹ ਕੁਛ ਲੋਕਾਂ ਦੇ ਮੁਤਾਬਿਕ ਜਿਹੜਾ ਕੁਛ ਸੋਰਸਿਸ ਕਹਿੰਦੇ ਨੇ ਕਿ ਇਹ ਸਭ ਤੋਂ ਅਮੀਰ ਗੁਰਦੁਆਰਾ ਹੈ ਇਹ ਅਕਾਊਂਟ ਵਿੱਚ ਵੀ ਕਰੋੜਾਂ ਰੁਪਇਆ ਪਏਗਾ ਤੇ ਇਸ ਕਰਕੇ ਇਸ ਚੀਜ਼ ਨੂੰ ਬਹੁਤ ਇਹ ਕੋਈ ਛੋਟੀ ਛੋਟੀ ਚੀਜ਼ ਨਹੀਂ ਹੈ ਕਿਉਂਕਿ ਗੁਰੂ ਨਾਨਕ ਦੇਵ ਜੀ ਪੂਰੀ ਦੁਨੀਆਂ ਦੇ ਪੀਰ ਹਨ ਗੁਰੂ ਨਾਨਕ ਦੇਵ ਜੀ ਗੁਰੂ ਸਿਰਫ ਸਿੱਖ ਕੌਮ ਦੇ ਨਹੀਂ ਹਨ ਗੁਰੂ ਨਾਨਕ ਦੇਵ ਜੀ ਨੂੰ ਪੂਰੀ ਨਾਨਕ ਲੇਵਾ ਸੰਗਤ ਜਿਹੜੀ ਵੀ ਪੂਰੇ ਵਰਲਡ ਦੇ ਵਿੱਚ ਹੈ ਹਿੰਦੂ ਹੈ ਮੁਸਲਮਾਨ ਹੈ ਈਰਾਨ ਵਿੱਚ ਹਰ ਹਰ ਕੰਟਰੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਲੋਕ ਮੰਨਦੇ ਨੇ ਤੇ ਅਗਰ ਗੁਰੂ ਨਾਨਕ ਦੇਵ ਜੀ ਦੇ ਹਿਸਟੋਰੀਕਲ ਗੁਰਦੁਆਰਾ ਸਾਹਿਬ ਤੇ ਇਸ ਤਰ੍ਹਾਂ ਦੀ ਕੋਈ ਹਰਕਤ ਹੁੰਦੀ ਹੈ ਔਰ ਉਸਦੇ ਵਿੱਚ ਕੋਈ ਇਨਕੁਆਇਰੀ ਨਹੀਂ ਬਿਠਾਈ ਜਾਂਦੀ ਕੋਈ ਐਕਸ਼ਨ ਨਹੀਂ ਕੀਤੀ ਜਾਂਦੀ ਜਾਂ ਕੋਈ ਡੀਸੀ ਲੈਵਲ ਤੇ ਕੋਈ ਕਿਸੇ ਵੀ ਲੈਵਲ ਤੇ ਸਟੇਟ ਗਵਰਨਰ ਸਾਹਿਬ ਅਗਰ ਛੋਟੀ ਤੋਂ ਛੋਟੀ ਹਰਕਤ ਹੋ ਜਾਏ ਨਾ ਕਿਸੇ ਜਗ੍ਹਾ ਰੋਡ ਤੇ ਜਾ ਕੇ ਨਾ ਕਿ ਐਕਸੀਡੈਂਟ ਹੋ ਜਾਏ ਮੁਰਗਾ ਮਰ ਜਾਏ ਤੇ ਗਵਰਨਰ ਸਾਹਿਬ ਦਾ ਟਵੀਟ ਆ ਜਾਂਦਾ ਗਵਰਨਰ ਸਾਹਿਬ ਦੀ ਸਹਿਮਤੀ ਆ ਜਾਂਦੀ ਹੈ ਗਵਰਨਰ ਸਾਹਿਬ ਫਟਾਫਟ ਇੱਕ ਪ੍ਰੈਸ ਕਾਨਫਰੰਸ ਦੇ ਛੱਡਦੇ ਕੋਈ ਵੀ ਦੋ ਦੋ ਬੰਦੇ ਜ਼ੋਰ ਦੀ ਗੱਲ ਕਰਨ ਤੇ ਗਵਰਨਰ ਸਾਹਿਬ ਦੀ ਸਟੇਟਮੈਂਟ ਆ ਜਾਂਦੀ ਹੈ ਬਟ ਅਨਫੋਰਚੂਨੇਟ ਪਾਰਟ ਇਜ਼ ਦੈਟ ਕਿ ਕਿਸੇ ਵੀ ਰਿਸਪੋਨਸੀਬਲ ਆਦਮੀ ਦੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਗਵਰਨਰ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਦੇ ਮੂੰਹ ਤੋਂ ਕੋਈ ਵੀ ਕਿਸੇ ਵੀ ਜਗ੍ਹਾ ਕੋਈ ਟਵੀਟ ਜਾਂ ਕੋਈ ਬਿਆਨ ਨਹੀਂ ਆਇਆ ਕਿ ਬਾਈ ਇਸ ਦੇ ਵਿੱਚ ਕੋਈ ਗਲਤੀ ਹੋਈ ਦੀ ਹੈ ਗਲਤੀ ਹੋਈ ਤੇ ਕਿਸਨੇ ਕੀਤੀ ਕਿਉਂਕਿ ਆਰਮੀ ਅਗਰ ਆਰਮੀ ਦੇ ਇੱਕ ਯੂਨਿਟ ਨੂੰ ਇੱਕ ਆਫੀਸਰ ਨੂੰ ਇੰਨੇ ਪਾਵਰ ਆ ਗਏ ਕਿ ਇੱਕ ਹਿਸਟੋਰੀਕਲ ਗੁਰਦੁਆਰੇ ਦਾ ਪੂਰਾ ਸਿਸਟਮ ਚੇਂਜ ਕਰ ਸਕਦਾ ਤੇ ਫਿਰ ਦੇਖ ਸਕਦੇ ਹੋ ਕਿਹੜੀ ਡੈਮੋਕ੍ਰੇਸੀ ਹੈ ਕਿਸ ਕਿਸ ਚੀਜ਼ ਤੇ ਅਸੀਂ ਭਰੋਸਾ ਕਰਕੇ ਕਰ ਸਕਦੇ ਹਾਂ। ਠੀਕ ਹੈ ਜੀ, ਅਕਾਲ ਚੈਨਲ ਦੇਖ ਰਹੇ ਦਰਸ਼ਕਾਂ ਨੂੰ ਕੋਈ ਆਪ ਤੁਹਾਡੇ ਵੱਲੋਂ ਕੋਈ ਮੈਸੇਜ ਦੇਣਾ ਚਾਹੋਗੇ? ਮੇਰੀ ਤਰਫੋਂ ਇਹ ਮੈਸੇਜ ਹੈ ਕਿ ਜਿਹੜੀ ਸਾਡੀ ਕੌਮ ਹੈ ਅਸੀਂ ਬਿਲਕੁਲ ਬੇਸ਼ੱਕ ਮੈਂ ਪੀਡੀਪੀ ਤੋਂ ਹਾਂ ਕੋਈ ਕਾਂਗਰਸ ਤੋਂ ਹੈ ਕੋਈ ਲੇਕਿਨ ਅਸੀਂ ਪਹਿਲੇ ਗੁਰੂ ਗੋਬਿੰਦ ਸਿੰਘ ਦੇ ਗੁਰੂ ਨਾਨਕ ਦੇਵ ਜੀ ਦੇ ਸਿੱਖਾਂ ਤੇ ਸਿੱਖਾਂ ਨੇ ਹਮੇਸ਼ਾ ਲੋਕਾਂ ਦੇ ਜਿਹੜਾ ਵੀ ਮਜ਼ਲੂਮ ਕੌਮ ਹੈ ਉਹਨਾਂ ਵਾਸਤੇ ਲੜਾਈ ਕੀਤੀ ਹੈ ਤੇ ਜੇ ਅਸੀਂ ਆਪਣੀ ਲੜਾਈ ਹਾਰ ਜਾਵਾਂਗੇ ਜੇ ਅਸੀਂ ਏਕਤਾ ਨਹੀਂ ਰੱਖਾਂਗੇ ਸਭ ਤੋਂ ਬੜੀ ਅਪੀਲ ਮੇਰੇ ਕੋਲ ਮੈਂ ਸਾਰੀ ਸੰਗਤ ਨੂੰ ਸਾਰੇ ਪੂਰੇ ਵਰਲਡ ਵਿੱਚ ਸਿੱਖਾਂ ਨੂੰ ਕਰਦਾ ਕਿ ਸਾਨੂੰ ਏਕਤਾ ਕਰਨੀ ਪਏਗੀ। ਸਿੱਖ ਕੌਮ ਜਿਹੜੀ ਹੈ ਸਿੱਖ ਕੌਮ ਤੇ ਹਰ ਵਕਤ ਹਮਲਾ ਹੋ ਰਿਹਾ ਹਰ ਤਰ੍ਹਾਂ ਦਾ ਹਮਲਾ ਹੋ ਰਿਹਾ ਕਦੇ ਗਵਰਨਮੈਂਟਾਂ ਦੇ ਥਰੂ ਹੋ ਰਿਹਾ ਕਦੇ ਮੈਸੇਕਰ ਦੇ ਥਰੂ ਹੋ ਰਿਹਾ ਕਦੇ ਚਿੱਠੀ ਸਿੰਘ ਪੁਰਾ ਹੋ ਰਿਹਾ ਕਦੇ 84 ਰਾਈਟਸ ਹੋ ਰਹੇ ਕਦੇ ਕੋਈ ਹੋਰ ਚੀਜ਼ ਹੋ ਰਹੀ ਹੈ ਤੇ ਸਾਨੂੰ ਜਦ ਤੱਕ ਏਕਤਾ ਨਹੀਂ ਹੋਏਗੀ ਤੇ ਏਕਤਾ ਤੋਂ ਬਗੈਰ ਕੁਛ ਵੀ ਨਹੀਂ ਹੋ ਸਕਦਾ ਏਕਤਾ ਹੋਏਗੀ ਤੇ ਅਸੀਂ ਅੱਗੇ ਵਧਾਂਗੇ ਤੇ ਸਿੱਖ ਕੌਮ ਚੜ੍ਹਦੀ ਕਲਾ ਵਿੱਚ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦਾ ਜੀ ਡਾਕਟਰ ਬਸ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੋ ਕਿ ਸਪੋਕਸਪਰਸਨ ਹੈ ਪੀਡੀਪੀ ਪਾਰਟੀ ਤੋਂ ਜੰਮੂ ਐਂਡ ਕਸ਼ਮੀਰ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਸੰਗਤ ਜੀ, ਇਸ ਟਾਈਮ ਅਸੀਂ ਜੁੜ ਚੁੱਕੇ ਹਾਂ ਸਰਦਾਰ ਜੈਪਾਲ ਸਿੰਘ ਦੇ ਨਾਲ ਜੋ ਕਿ ਲੇਹ ਤੋਂ ਸਾਡੇ ਨਾਲ ਜੁੜੇ ਹੋਏ ਨੇ ਔਰ ਉਹ ਸੈਕਟਰੀ ਹੈਗੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਲੇਹ ਦੇ, ਜਿਹੜੇ ਕਿਉਂਕਿ ਦੋ ਤਿੰਨ ਹੋਰ ਗੁਰਦੁਆਰਾ ਸਾਹਿਬ ਜਿਹੜੇ ਆਉਂਦੇ ਨੇ ਔਰ ਉਹ ਉਹਨਾਂ ਨੂੰ ਜੋ ਮੈਨੇਜ ਕਰਦੀ ਹੈਗੀ ਜਿਹੜੀ ਬੋਡੀ ਉਹਨਾਂ ਨੂੰ ਮੈਨੇਜ ਕਰਦੀ ਹੈਗੀ ਉਸ ਬੋਡੀ ਦੇ ਉਹ ਸੈਕਟਰੀ ਨੇ ਉਸ ਟਾਈਮ ਸਾਡੇ ਨਾਲ ਜੁੜੇ ਹੋਏ ਨੇ। ਜੈਪਾਲ ਸਿੰਘ ਜੀ, ਆਪ ਜੀ ਦਾ ਸਵਾਗਤ ਕਰਦੇ ਹਾਂ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿ ਫਤਿਹ, ਵਾਹਿ ਫਤਿਹ ਸਰ। ਹਾਂਜੀ ਹਾਂਜੀ, ਜੈਪਾਲ ਸਿੰਘ ਜੀ, ਪਹਿਲੇ ਮੈਂ ਜਾਣਨਾ ਚਾਹਾਂਗਾ ਕਿ ਕਿਸ ਤਰੀਕੇ ਦੀ ਪ੍ਰਬੰਧਕ ਕਮੇਟੀ ਹੈਗੀ ਹੈ ਜੋ ਕਿ ਗੁਰਦੁਆਰਾ ਪੱਥਰ ਸਾਹਿਬ ਜੋ ਕਿ ਲੇਹ ਦੇ ਵਿੱਚ ਹੈਗਾ ਜਾਂ ਲੇਹ ਦੇ ਵਿੱਚ ਹੋਰ ਕਿੰਨੇ ਗੁਰਦੁਆਰਾ ਸਾਹਿਬ ਦੇ ਕਿਸ ਤਰੀਕੇ ਨਾਲ ਮੈਨੇਜਮੈਂਟ ਹੁੰਦੀ ਹੈ, ਤੁਸੀਂ ਇਸ ਬਾਰੇ ਪਹਿਲੇ ਜ਼ਰੂਰ ਜਾਣਕਾਰੀ ਦਿਓ। ਸਰ ਐਕਚੁਅਲੀ ਸਾਡੇ ਕੋਲ ਇਸ ਟਾਈਮ ਤੇ 4 ਗੁਰਦੁਆਰਾ ਸਾਹਿਬ ਨੇ ਲੇਹ ਲਦਾਖ ਵਿੱਚ। ਜੀ, ਇੱਕ ਗੁਰਦੁਆਰਾ ਦਾਤਨ ਸਾਹਿਬ, ਠੀਕ ਹੈ,
ਜੀ ਇੱਕ ਗੁਰਦੁਆਰਾ ਜੀ ਦਾਤਨ ਸਾਹਿਬ ਨੇ ਉਹ ਹਿਸਟੋਰੀਕਲ ਨੇ ਉੱਥੇ ਗੁਰੂ ਨਾਨਕ ਜੀ ਆਏ ਦੇ ਨੇ ਠੀਕ ਹੈ ਜੀ ਮਤਲਬ ਤਾਸ਼ਕੰਦ ਤੋਂ ਆਉਂਦੇ ਆਉਂਦੇ ਫਿਰ ਇੱਥੇ ਦਾਤਨ ਸਾਹਿਬ ਦਾਤਨ ਸਾਹਿਬ ਤੋਂ ਨੈਕਸਟ ਪੱਤਰ ਸਾਹਿਬ ਤੋਂ ਬਾਅਦ ਕਰਗਿਲ ਆ ਗਏ ਚਰਨ ਕਮਲ ਸਾਹਿਬ ਜੀ ਸਾਡੇ ਕੋਲ ਦੋ ਗੁਰਦੁਆਰਾ ਸਾਹਿਬ ਨੇ ਲੇਹ ਵਿੱਚ ਜਿਹੜੇ ਮੇਨ ਨੇ ਇੱਕ ਦਾਤਨ ਸਾਹਿਬ ਇੱਕ ਪੱਤਰ ਸਾਹਿਬ ਠੀਕ ਹੈ ਤੇ ਉਸ ਤੋਂ ਬਾਅਦ ਸਾਡੇ ਕੋਲ ਦੋ ਗੁਰਦੁਆਰਾ ਸਾਹਿਬ ਨੇ ਇੱਕ ਗੁਰਦੁਆਰਾ ਸਿੰਘ ਸਭਾ ਲੇਹ ਤੇ ਇੱਕ ਗੁਰੂ ਨਾਨਕ ਧਰਮਸ਼ਾਲਾ ਲੇਹ ਠੀਕ ਹੈ ਇਹ ਹਿਸਟੋਰੀਕਲ ਨੇ ਜੀ ਸਰ ਸਿੰਘ ਸਭਾ ਦੇ ਨਹੀਂ ਹਿਸਟੋਰੀਕਲ ਸਾਡੇ ਕੋਲ ਦੋ ਨੇ ਸਰ ਇੱਕ ਗੁਰਦੁਆਰਾ ਦਾਤਨ ਸਾਹਿਬ ਇੱਕ ਗੁਰਦੁਆਰਾ ਪੱਥਰ ਸਾਹਿਬ ਠੀਕ ਹੈ ਓਕੇ ਓਕੇ ਤੇ ਤੁਸੀਂ ਤੁਹਾਡੀ ਕੋਈ ਗਵਰਨਿੰਗ ਬੋਡੀ ਹੈ ਜਿਹੜੀ ਇਹਨਾਂ ਚਾਰਾਂ ਗੁਰਦੁਆਰਿਆਂ ਨੂੰ ਮੈਨੇਜ ਕਰਦੀ ਹੈ ਉਹਨਾਂ ਦੇ ਪ੍ਰਬੰਧਕ ਨਹੀਂ ਸਰ ਐਕਚੁਅਲੀ ਸਰ ਅਸੀਂ ਸਾਰੇ ਜਿਹੜੇ ਆ ਮਤਲਬ ਅਸੀਂ ਕੋਈ 12 13 ਦੇ ਬੰਦੇ ਆ ਸਰਦਾਰ ਸਿੰਘ ਜਿਹੜੇ ਤੇ ਆਊਟਸਾਈਡ ਦੇ ਜਿਹੜੇ ਤੇ ਬਿਜ਼ਨਸ ਕਰ ਰਹੇ ਇਸ ਟਾਈਮ ਤੇ ਠੀਕ ਹੈ ਠੀਕ ਓਕੇ ਤੇ ਅਸੀਂ ਆਪ ਨੂੰ ਸਾਰਾ ਲੁੱਕ ਆਫਟਰ ਕਰ ਰਹੇ ਆ ਮੈਨੇਜ ਕਰ ਰਹੇ ਆ ਤੇ ਬਾਕੀ ਸਾਡੇ ਕੋਲ ਕੋਈ ਆਊਟ ਸੋਰਸ ਨਹੀਂ ਸਰ ਠੀਕ ਹੈ ਜੀ ਤੇ ਵੀਡੀਓ ਜਿਹੜੀ ਹੈਗੀ ਵਾਇਰਲ ਹੋਈ ਹੈ ਜਿਹਦੇ ਵਿੱਚ ਦਿਖ ਰਿਹਾ ਕਿ ਗੁਰਦੁਆਰਾ ਪੱਥਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਕਿ ਇਹ ਪੇਂਟ ਕੀਤਾ ਗਿਆ ਕਿ ਤੁਸੀਂ ਉਸ ਗਵਰਨਿੰਗ ਬਾਡੀ ਦੇ ਸੈਕਟਰੀ ਹੈਗੇ ਹੋ ਕਿ ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਹੈਗੀ ਸੀ ਨਹੀਂ ਸਰ ਸਾਨੂੰ ਕੋਈ ਜਾਣਕਾਰੀ ਨਹੀਂ ਸੀ ਐਕਚੁਅਲੀ ਕੀ ਹੋਇਆ ਸਰ ਅੱਜ ਕੱਲ ਤੇ ਉੱਥੇ ਜਿਹੜਾ ਵਿਸਾਖੀ ਹੈ ਵਿਸਾਖੀ ਫੰਕਸ਼ਨ ਦੇ ਕਰਕੇ ਉਹਦੇ ਕਰਕੇ ਰਿਨੋਵੇਸ਼ਨ ਹੋ ਰਹੀ ਹੈ ਤੇ ਸਾਨੂੰ ਕੋਈ ਪਤਾ ਨਹੀਂ ਸੀ ਸਾਡੇ ਕੋਈ ਸਿੰਘ ਉੱਥੇ ਮੱਥਾ ਟੇਕਣਗੇ ਕਿਉਂਕਿ ਸੰਡੇ ਸੰਡੇ ਦੀਵਾਨ ਹੁੰਦਾ ਪੱਥਰ ਸਾਹਿਬ ਵਿੱਚ ਤੇ ਮੱਥਾ ਟੇਕਣਗੇ ਤੇ ਫਿਰ ਉਹਨਾਂ ਦੇਖਿਆ ਕਿ ਇੱਥੇ ਕੁਛ ਬੁੱਧਿਜ਼ਮ ਜਿਹੜੇ ਬੁੱਧਿਸਟ ਲੋਗੋਸ ਨੇ ਇਹਨਾਂ ਦੇ ਜਿਹੜੇ ਚਿੰਨ੍ਹ ਨੇ ਕੁਛ ਤੇ ਉਹ ਇੱਥੇ ਇਹਨਾਂ ਪ੍ਰਿੰਟ ਕੀਤੇ ਨੇ ਉਹ ਲਾਏ ਨੇ ਤੇ ਫਿਰ ਉਹਨਾਂ ਆ ਕੇ ਰੋਲਾ ਪਾਇਆ ਕਿ ਇੱਥੇ ਹੋ ਰਿਹਾ ਤੇ ਅਸੀਂ ਸਭ ਚਲੇ ਗਏ ਇੰਟਰਫੇਅਰ ਨਹੀਂ ਕਰ ਸਕਦੇ ਨਾ ਸਾਨੂੰ ਕੋਈ ਪੁੱਛਦੇ ਨੇ ਉਹ ਉਹਨਾਂ ਦੀ ਜੋ ਆਪਣੀ ਮਨ ਮਰਜ਼ੀ ਆਪ ਕਰ ਦਿੰਦੇ ਹੋ ਠੀਕ ਹੈ ਓਕੇ ਓਕੇ ਯਾਨੀ ਆਰਮੀ ਜਿਹੜੀ ਆਪਣੀ ਜੋ ਮਰਜ਼ੀ ਹੁੰਦੀ ਉਹੀ ਉਹ ਕਰਦੇ ਨੇ ਜੀ ਜੀ ਸਰ ਇਵਨ ਕਿ ਸਰ ਅਗਰ ਸੰਡੇ ਨੂੰ ਲੰਗਰ ਹੁੰਦਾ ਹੈ ਤੇ ਕੋਈ ਸਿਵਲੀਅਨ ਉਹਦੇ ਚ ਨਹੀਂ ਜਿਹੜਾ ਆਰਮੀ ਦੀ ਪੰਗਤ ਹੈ ਜਿੱਥੇ ਅਫਸਰ ਬਹਿੰਦੇ ਨੇ ਕੋਈ ਸਿਵਲ ਨਹੀਂ ਉੱਥੇ ਬੈਠੇਗਾ ਜਾਂ ਆਰਮੀ ਦੇ ਜਿਹੜਾ ਸ਼ੂਜ਼ ਜਿੱਥੇ ਰਿਮੂਵ ਕਰਦੇ ਨੇ ਕੋਈ ਉਹਦੇ ਚ ਸਿਵਲ ਨਹੀਂ ਮਤਲਬ ਸ਼ੂਜ਼ ਰਿਮੂਵ ਕਰ ਸਕਦਾ ਓਕੇ ਜੀ ਸਰ ਬਿਲਕੁਲ ਜਿਹੜਾ ਹੈਗਾ ਕਿ ਸਿੱਕੇ ਸਿਧਾਂਤ ਹੈ ਉਲਟ ਹੈਗਾ ਕਿਉਂਕਿ ਰਹਿਤ ਨੂੰ ਆਪਾਂ ਬਿਲਕੁਲ ਰੈਫਰੈਂਸ ਨੂੰ ਐਸੇ ਕਹਿੰਦੇ ਆ ਕਿ ਸਾਰਿਆਂ ਨੇ ਇੱਕੋ ਥਾਂ ਤੇ ਜੋੜੇ ਉਤਾਰਨੇ ਇੱਕੋ ਥਾਂ ਤੇ ਉਹਨਾਂ ਨੇ ਲੰਗਰ ਛਕਣਾ ਹੈਗਾ ਤੇ ਇਹ ਤੇ ਬਿਲਕੁਲ ਸਿਧਾਂਤ ਦੇ ਉਲਟ ਜਿਹੜੀ ਉਥੇ ਕਾਰਵਾਈਆਂ ਹੋ ਰਹੀਆਂ ਬਿਲਕੁਲ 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 ਸਰ ਤੇ ਇਸ ਬਾਰੇ ਕੋਈ ਕੋਈ ਉਹਨਾਂ ਨੂੰ ਅਪੋਜ਼ ਨਹੀਂ ਕੀਤਾ ਗਿਆ ਕਈ ਵਾਰੀ ਸਾਡੀ ਵੀ ਉਧਰਾਂ ਦੇ ਬੈਸ ਬਸ ਹੁੰਦੀ ਹੈ ਤੁਕ ਤੇ ਕੋਈ ਸਾਨੂੰ ਕੋਈ ਉਹਦੇ ਪੁੱਛ ਪੜਤੀ ਨਹੀਂ ਕੋਈ ਸਾਨੂੰ ਉਹਦੇ ਮੰਦਾ ਨਹੀਂ ਹੈ ਠੀਕ ਹੈ ਤੁਸੀਂ ਲਾਸਟ ਟਾਈਮ ਕਿੰਨੇ ਟਾਈਮ ਪਹਿਲੇ ਉਸ ਗੁਰਦੁਆਰਾ ਸਾਹਿਬ ਵਿਜ਼ਿਟ ਕੀਤਾ ਸੀਗਾ ਲਾਸਟ ਵੀਕ ਸਰ ਲਾਸਟ ਵੀਕ ਅੱਛਾ ਪਿਛਲੇ ਹਫਤੇ ਤੁਸੀਂ ਗਏ ਸੀਗੇ ਗੁਰਦੁਆਰੇ ਲਿਖੇ ਹੋਏ ਸੀ ਨਾਨਕ ਲਾਮਾ ਓਕੇ ਠੀਕ ਹੈ ਸ਼੍ਰੀ ਪੱਤਰ ਸਾਹਿਬ ਨਾਨਕ ਲਾਮਾ ਸੰਗਿਆਨ ਲਿੱਤਾ ਗਿਆ ਤੁਹਾਡੇ ਵੱਲੋਂ ਇਸ ਦੇ ਬਾਰੇ ਕੋਈ ਵਿਰੋਧ ਕੀਤਾ ਗਿਆ ਸਰ ਅਸੀਂ ਤਾਂ ਬੜਾ ਵਿਰੋਧ ਕੀਤਾ ਕਿਉਂਕਿ ਸਾਡੇ ਜਿਹੜੇ ਇੱਥੇ ਕੋਈ 12-13 ਮੁੰਡੇ ਨੇ ਉਹਨਾਂ ਰਾਤ ਪੂਰੀ ਰਾਤ ਉਹਦੇ ਸੁੱਤੇ ਕਿ ਅਸੀਂ ਨਹੀਂ ਆਉਂਦੇ ਜੀਏ ਤੇ ਫਿਰ ਨੈਕਸਟ ਜਿਹੜੇ ਇੱਥੇ ਕੋਈ ਉਹਨੇ 18 ਬ੍ਰਿਗੇਡ ਦੇ 18 ਗਾਰਡ ਹੈ ਉਹਦੇ CO ਆਏ ਉਹ ਕਹਿੰਦੇ ਜੀ ਸਾਨੂੰ 24 ਘੰਟੇ ਟਾਈਮ ਦਿਓ ਅਸੀਂ ਨੂੰ ਕੁਝ ਕਰਾਂਗੇ ਅੱਛਾ ਠੀਕ ਹੈ ਜੀ ਤੇ ਸਰ ਮੇਰੀ ਮਤਲਬ ਤੁਹਾਡੇ ਚੈਨਲ ਰਾਹੀਂ ਇੱਕ ਰਿਕੁਐਸਟ ਹੈ ਕਿ ਪਲੀਜ਼ ਪਲੀਜ਼ ਕਿਉਂਕਿ ਸਾਡੀ ਇੱਥੇ ਜਿਹੜੀ ਸਟਰੈਂਥ ਹੈ ਬਿਲਕੁਲ ਥੋੜੀ ਹੈ ਤੇ ਅਸੀਂ ਸਾਰੇ ਆਊਟਸਾਈਡ ਦੇ ਇੱਥੇ ਜੇ ਬਿਜ਼ਨਸ ਕਰ ਰਹੇ ਹਾਂ ਕਿਉਂਕਿ ਸਾਡੀ ਡੇ ਬਾਈ ਡੇ ਸਟਰੈਂਥ ਕੜੀ ਹੈ ਤੇ ਮਤਲਬ ਇਹਨੂੰ ਥੋੜਾ ਹਾਈਲਾਈਟ ਕਰੋ ਲੁੱਕ ਆਫਟਰ ਮਤਲਬ ਜਿਹੜੀ ਸਾਰੀ ਸੰਗਤਾਂ ਤੱਕ ਸਾਰੇ ਸਿੰਘਾਂ ਤੱਕ ਪੁੱਜੇ ਕਿ ਸਾਡੀ ਕੋਈ ਪ੍ਰਾਪਰਟੀ ਹੈ ਤੇ ਕੋਈ ਵਿਰਾਸਤ ਹੈ ਠੀਕ ਹੈ
ਜੀ ਅਸੀਂ ਇੰਨਾ ਚਾਹੁੰਦੇ ਹਾਂ ਕਿ ਸਾਡੀ ਦੇਖੋ ਸਾਡੀ ਸਟਰੈਂਗ ਡੇ ਬਾਏ ਡੇ ਕੱਢੀ ਜਾਂਦੀ ਹੈ। ਸਾਡੀ ਹੱਥ ਜੋੜ ਕੇ ਰਿਕੁਐਸਟ ਹੈ ਸੰਗਤ ਤੋਂ ਸਾਰੇ ਸਿੰਘਾਂ ਤੋਂ ਕਿ ਆਪਣੀ ਪ੍ਰਾਪਰਟੀ ਸਾਂਭੋ, ਠੀਕ ਹੈ ਕੱਲ ਸਾਡੀ ਅਸੀਂ ਨਿਕਲ ਜਾਵਾਂਗੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜੈਪਾਲ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਹੋਰ ਕੋਈ ਮੈਸੇਜ ਤੁਸੀਂ ਅਕਾਲ ਜਨ ਦੇ ਆਪਣੇ ਦਰਸ਼ਕਾਂ ਨੂੰ ਦੇਣਾ ਚਾਹੋਗੇ? ਮੈਸੇਜ ਸਰ ਇਹ ਹੈ ਕਿ ਆਪਣੀ ਸਾਰੇ ਮਤਲਬ ਸਿੰਘਾਂ ਨੂੰ ਰਿਕੁਐਸਟ ਹੈ, ਹਮਲੀ ਰਿਕੁਐਸਟ ਹੈ ਕਿ ਆਪਣੀ ਪ੍ਰਾਪਰਟੀ ਸਾਂਭੋ, ਕਿਉਂਕਿ ਸਾਡੀ ਕਈ ਪਹਿਲੇ ਮਤਲਬ ਜੋ ਗਵਰਨਮੈਂਟ ਇੰਪਲਾਈ ਹੁੰਦੇ ਸਨ ਉਹਨਾਂ ਦੇ ਥਾਣੇ ਕੱਟ ਗਏ। ਓਕੇ, ਸਾਡੀ ਸਟਰੈਂਗ ਡੇ ਬਾਏ ਡੇ ਕੱਟ ਰਹੀ ਸਰ, ਨਹੀਂ ਬਸ ਇਹ ਰਿਕੁਐਸਟ ਹੈ ਸਰ ਕਿ ਪਲੀਜ਼ ਆਪਣੀ ਪ੍ਰਾਪਰਟੀ ਸਾਂਭੋ, ਕਿਉਂਕਿ ਇਹ ਨਹੀਂ ਹੋਏ ਕਿ ਅਸੀਂ ਨਿਕਲ ਜਾਈਏ ਕੱਲ ਸਾਡੀ ਪ੍ਰਾਪਰਟੀ ਕੋਈ ਹੋਰ ਲੈ ਜਾਏ। ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ ਜੀ। ਜੈਪਾਲ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਹੋਏ ਸੀ ਸਾਡੇ ਨਾਲ ਲੇਹ ਤੋਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸੰਗਤ ਜੀ, ਸਾਡੇ ਨਾਲ ਇਸ ਟਾਈਮ ਜੁੜ ਚੁੱਕੇ ਨੇ ਸਰਦਾਰ ਬਲਵਿੰਦਰ ਸਿੰਘ ਜੀ, ਜੋ ਕਿ ਪ੍ਰੈਜ਼ੀਡੈਂਟ ਨੇ ਕਸ਼ਮੀਰੀ ਸਿੱਖ ਯੂਥ ਦੇ, ਹੋਰ ਨੌਜਵਾਨ ਨੇ, ਹੋਰ ਹਰ ਮੁੱਦੇ ਤੇ ਉਹ ਨਜ਼ਰ ਵੀ ਰੱਖਦੇ ਨੇ, ਸੰਗਤ ਨੂੰ ਅਵੇਅਰ ਕਰਾਉਂਦੇ ਨੇ। ਸਾਡੇ ਨਾਲ ਜੁੜੇ ਹੋਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੰਦਭਾਗੀ ਘਟਨਾ ਹੋਈ ਹੈ ਲੇਹ ਦੇ ਵਿਚ, ਜਿਹੜਾ ਤੇ ਬਹੁਤ ਧਰਮ ਦੇ ਕੁਛ ਮੋਨੂਮੈਂਟਸ ਉਹਨਾਂ ਨੇ ਲਾਏ ਸੀ, ਪ੍ਰਿੰਟਡ ਕੀਤੇ ਸੀ, ਬਾਹਰ ਵੀ ਛੁਪਾਏ ਸੀ, ਜਿਹੜੇ ਸਿੱਖ ਧਰਮ ਦੇ ਚਿੰਨ੍ਹ ਸਨ ਉਹ ਹਟਾ ਦਿੱਤੇ ਸੀ ਉਹਨਾਂ ਨੇ, ਤੇ ਅੱਜ ਸਾਨੂੰ ਜਦੋਂ ਖਬਰ ਮਿਲੀ ਇਸ ਚੀਜ਼ ਦੇ ਬਾਰੇ ਤੇ ਅਸੀਂ ਉਸੇ ਟਾਈਮ ਰਿਐਕਸ਼ਨ ਦੇ ਦਿੱਤਾ, ਮੀਡੀਆ ਤੇ ਵੀ ਤੇ ਸੋਸ਼ਲ ਮੀਡੀਆ ਤੇ ਵੀ ਅਸੀਂ ਉਸ ਟਾਈਮ ਰਿਐਕਸ਼ਨ ਦੇ ਦਿੱਤਾ ਸੀ। ਠੀਕ ਹੈ ਜੀ ਜੀ ਜੀ, ਠੀਕ ਹੈ ਜੀ। ਤੇ ਤੁਹਾਨੂੰ ਕੀ ਲੱਗਦਾ ਕਿ ਉਹ ਕਿਉਂ ਇਹ ਚੀਜ਼ਾਂ ਹੋਈਆਂ, ਕੀ ਸਾਜ਼ਿਸ਼ ਹੋ ਸਕਦੀ ਹੈ ਇਸ ਦੇ ਵਿੱਚ? ਕੁਛ ਨਾ ਕੁਛ ਤੇ ਸਾਜ਼ਿਸ਼ ਹੈ, ਜਿਹੜੀ ਇੰਨੀ ਵੱਡੀ ਕਾਨਸਪਰੈਂਸੀ ਹੋਈ ਹੈ, ਕੁਛ ਨਾ ਕੁਛ ਤੇ ਹੈ ਇਸ ਦੇ ਵਿੱਚ, ਕੋਈ ਨਾ ਕੋਈ ਤੇ ਹੈ। ਤੇ ਅਸੀਂ ਇਹ ਡਿਮਾਂਡ ਕਰਦੇ ਹਾਂ ਗੌਰਮੈਂਟ ਕੋਲੋਂ ਕਿ ਇਹਦੇ ਪਿੱਛੇ ਕੋਈ ਨਾ ਕੋਈ ਹੈ, ਤੇ ਇਹਦੇ ਵਿੱਚ ਕੁਛ ਤੁਸੀਂ ਕੋਈ ਇਨਕੁਆਇਰੀ ਬਿਠਾ ਕੇ ਇਹਦਾ ਸੱਚ ਸਾਹਮਣੇ, ਸੰਗਤ ਦੇ ਸਾਹਮਣੇ ਲੈ ਕੇ ਆਓ ਤੇ ਦੁਨੀਆ ਇਹਨੂੰ ਦੇਖੀਏ, ਕਿਉਂਕਿ ਹਰ ਸਿੱਖ ਦੀ ਸ਼ਰਧਾ ਜੁੜੀ ਹੋਈ ਹੈ ਗੁਰੂ ਨਾਨਕ ਸਾਹਿਬ ਦੇ ਗੁਰਦੁਆਰੇ ਦੇ ਨਾਲ। ਦੂਸਰੇ ਪਾਸੇ ਜਿਹੜਾ ਹੈਗਾ ਉਸੇ ਟਾਈਪ ਦਾ ਇੱਕ ਦੁਰਗਮ ਸਥਾਨ ਦੇ ਵਿੱਚ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਜਿਹੜਾ ਬਣਿਆ ਹੋਇਆ ਉਹਨੂੰ ਕਬਜਾਉਣ ਦੀ ਕੋਸ਼ਿਸ਼ ਕੀਤੀ ਗਈ? ਨਹੀਂ, ਸਾਡੀ ਤੇ ਇਸ ਟਾਈਮ ਜੈਂਡ ਕੇ ਗੌਰਮੈਂਟ ਕੋਲ ਵੀ ਇੱਕ ਰਿਕੁਐਸਟ ਹੈ ਤੇ ਕਿ ਗੁਰਦੁਆਰਾ ਜੈਂਡ ਕੇ ਬੋਰਡ ਦੇ ਅੰਦਰ ਲਿਆਇਆ ਜਾਵੇ ਤੇ ਜੇ ਜਿਹੜੀ ਇਹ ਸੇਵਾ ਸੰਭਾਲ ਹੈ ਸਿੱਖ ਕਮਿਊਨਿਟੀ ਨੂੰ ਦਿੱਤੀ ਜਾਵੇ, ਕਿਉਂਕਿ ਸਾਡੀ ਪਹਿਲੇ ਤੋਂ ਹੀ ਡਿਮਾਂਡ ਹੈ ਤੇ ਅੱਜ ਵੀ ਅਸੀਂ ਇਹੀ ਡਿਮਾਂਡ ਕਰਦੇ ਹਾਂ ਕਿ ਇਹ ਗੁਰਦੁਆਰਾ ਜੈਂਡ ਕੇ ਬੋਰਡ ਦੇ ਅੰਦਰ ਲਿਆ ਕੇ ਸਿੱਖ ਕਮਿਊਨਿਟੀ ਨੂੰ ਦਿਆ ਜਾਵੇ, ਉਹ ਆਪੇ ਹੀ ਸੇਵਾ ਕਰਦੇ ਰਹਿਣਗੇ। ਦੁਰਗਮ ਜ਼ਰੂਰ ਹੈ ਪਰ ਫੇਰ ਵੀ ਮੈਨੂੰ ਲੱਗਦਾ ਕਿ ਜਾਣਾ ਇੰਪੋਸੀਬਲ ਨਹੀਂ ਹੈ। ਮੈਂ ਕਹਿੰਦਾ ਸਰ ਉੱਥੇ ਲੱਖਾਂ ਦੀ ਤਾਦਾਦ ਨਾਲ ਸੰਗਤ ਜਾਂਦੀ ਹੈ, ਹਰ ਰੋਜ਼ ਤੁਸੀਂ ਦੇਖੋ ਫੋਰਨ ਤੋਂ ਟੂਰਿਸਟ ਆਉਂਦੇ ਨੇ, ਹਰ ਪਹਿਲੇ ਤੇ ਪਹਿਲੀ ਪੌੜੀ ਤੇ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਮਿਲ ਜਾਏਗਾ ਲੇਹ ਦਾ। ਪਹਿਲੇ ਦਰਸ਼ਨ ਜਿਹੜਾ ਵੀ ਟੂਰਿਸਟ ਉੱਧਰ ਜਾਂਦਾ ਹੈ ਤੇ ਪਹਿਲੇ ਉੱਥੇ ਹੀ ਮੱਥਾ ਟੇਕ ਕੇ ਜਾਂਦਾ ਹੈ, ਫਿਰ ਲੇਹ ਦੀ ਔਰ ਚੱਲਦਾ ਹੈ, ਫਿਰ 25 ਕਿਲੋਮੀਟਰ ਪਹਿਲੇ ਹੀ ਹੈ ਲੇਹ ਗੁਰਦੁਆਰਾ, ਪਹਿਲੇ ਪੈਂਦਾ ਹੈ 25 ਕਿਲੋਮੀਟਰ ਪਹਿਲੇ ਪੈਂਦਾ ਹੈ ਲੇਹ ਤੋਂ, ਲੇਹ ਬਾਜ਼ਾਰ ਤੋਂ ਇਹ 25 ਕਿਲੋਮੀਟਰ ਪਹਿਲੇ ਪੈਂਦਾ ਹੈ। ਠੀਕ ਹੈ ਜੀ, ਤੁਸੀਂ ਕਸ਼ਮੀਰੀ ਸਿੱਖ ਯੂਥ ਦੇ ਜੋ ਫਰੰਟ ਦੇ ਤੁਸੀਂ ਜੋ ਕਿ ਪ੍ਰੈਜ਼ੀਡੈਂਟ ਹੈਗੇ ਹੋ, ਕਸ਼ਮੀਰ ਦੇ ਸਿੱਖਾਂ ਦਾ ਸਿੱਖ ਯੂਥ ਦਾ ਇਸ ਬਾਰੇ ਕੀ ਸੋਚ ਹੈਗੀ ਆ, ਔਰ ਕੀ ਇਸ ਬਾਰੇ ਜੋ ਅੱਗੇ ਕਦਮ ਪੁੱਟੇ ਜਾਣਗੇ, ਜਿਸ ਤਰੀਕੇ ਦੀਆਂ ਜੋ ਕਿ ਘਟਨਾਵਾਂ ਕੀਤੀਆਂ ਜਾ ਰਹੀਆਂ? ਸਾਨੂੰ ਤੇ ਬੜਾ ਦੁੱਖ ਹੋ ਰਿਹਾ ਕਿ ਅਜੇ ਤੱਕ ਗਵਰਨਰ ਸਾਹਿਬ ਦੀ ਕੋਈ ਵੀ ਸਟੇਟਮੈਂਟ ਇਸ ਮੁੱਦੇ ਤੇ ਨਹੀਂ ਆਈ ਹੈ, ਤੇ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਗਵਰਨਰ ਸਾਹਿਬ ਇਸ ਮੁੱਦੇ ਤੇ ਆਪਣੀ ਆਵਾਜ਼ ਲੋਕਾਂ ਸਾਹਮਣੇ ਲੈ ਕੇ ਆਉਣ ਕਿ ਉਹਨਾਂ ਦਾ ਕੀ ਸੋਚ ਹੈ ਇਸ ਬਾਰੇ, ਇਹ ਜਿਹੜੀ ਕਾਨਸਪੈਰੈਂਸੀ ਹੋ ਰਹੀ ਹੈ ਇਸ ਦੇ ਪਿੱਛੇ ਕੌਣ ਹਨ,
ਇਹਨਾਂ ਨੂੰ ਕਲਪ੍ਰੇਟਸ ਨੂੰ ਬਿਹਾਈਂਡ ਬਾਰ ਕੀਤਾ ਜਾਵੇ, ਜਿਹੜੀ ਕਿ ਇਹ ਜਿਹੜੀ ਮੰਦਭਾਗੀ ਘਟਨਾ ਹੈ ਇਸ ਘਟਨਾ ਤੇ ਗਵਰਨਰ ਸਾਹਿਬ ਦੀ ਨਜ਼ਰ ਵੀ ਰਹੇ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।